असलामु अलैकुम पंज दरियावां दी धरती पंजाब ते मेरा सोहना शहर लाहौर। लाहौर के एक बड़े खूबसूरत इलाके सदर कैंट दे विच मैं अज आया वहाँ जनाब वजाहत मुनवर साहब को बड़ी मुश्किल दे नाल टाइम दिता है। मसूफियत होंदी है पेशे के लिहाज ना एक वकील भी ने ते अज मुलाकात करने जी वजाहत भाई ना। अस्सलामु अलैकुम वजाहत भाई। वालेकुम अस्सलाम जी दिल भाई। जी वजाहत भाई खैरियत ना हो? अल्लाह का शुक्र है जी। वजाहत भाई पंजाबी बोलते हो कोई दिक्कत नहीं होएगी? थोड़ी जी दिक्कत तो होनी है क्योंकि मैनू इन्नी पंजाबी आती कोई नहीं ते चलो वेखने की होंगे। चलो जी पंजाबी साड़ी मादरी जुबान है लेकिन कोई गल नहीं। अच्छा वजाहत भाई तुहानू किन्ना अरसा हो गया लवबर्ड ब्रीड होंदे हो? मैनू तकरीबन हो गए ने कोई 7-8 साल हो गए ने। यानी कि 2016 के करीब तुसी स्टार्टिंग? शौक ते तकरीबन समझ लो तुसी कोई 12-13 साल अपना 2012-13 तो चल रहा। ठीक है लेकिन करदे करदे जिहड़ा प्रोफेशनल मैं शुरू किया ना तकरीबन उन्होंने बिल्कुल प्रोफेशनल जदों कहा कि यार हुण कारोबार ही करना ठीक है ना तो फिर तकरीबन मेरा हाल कोई हुए ने 6-7 साल। ठीक है लेकिन उस तो पहले तो शौक तो चलता ही रहा। यानी कि पहले शौक है? हाँ जी पहले शौक है। पहले शौक है बाद चो बिजनेस? बिल्कुल है जी। ठीक हो गया वजाहत भाई माशाल्लाह तुसी 8 साल हो गए ने इस 2024 दे विच लबड़ दी मार्केट इस टाइम जिस पोजीशन च हैगी है सबनों ही पता है। हाँ जी उस सवाल ना तुसी कुछ कहना चाहोगे तुसी ऐसा कभी 8 सालों च वेख्या माहौल कि ऐसा माहौल हो गया है? अदिल भाई सूरत हाल जी इंज बनी है ना ठीक है वह तो समझ लो कि हर साल ही वेखी दी है। ठीक है जदों तो मैं काम शुरू किया ना हर साल ही वेखने के यही हो रहा हूँ कोई कहना जनाब लबड़ खत्म हो गया कोई कहना जनाब कि हुण नहीं चलना कोई कहता जनाब फलानी म्यूटेशन थले आ जाएगी लेकिन जड़ा ना कि यह मैं जदों का काम शुरू किया ना उस वेले का ही मैं सुन रहा। ठीक है तो इंज ही होंगे हर साल सानू तो तजर्बा हो गया लोग जो कहते हैं कह कह के चले जाते हैं आप। ठीक है असल मसला अपने आप का होंगे। ठीक है तुम भी माशाल्लाह काम करते हो ठीक है दुनिया से हज़ार कारोबार ने ठीक है लेकिन हर काम हर बंदा नहीं कर सकता। बिल्कुल ठीक ठीक है हर काम वास्ते उदा तजर्बा उदा एक्सपीरियंस होना बहुत जरूरी है। तो मैं कहना कि जेड़ा बंदा काम नहीं कर सकता वो ना करे वो चला जाए ठीक है जिन्हों रास आ गया करता रहे। ठीक हो गया जी। अच्छा वजाहत भाई एक मार्केट की जो सूरत हाल तुम अगाह किया कि हर साल इस तरह होंगे यह तो मैं भी तकरीबन कोई 6 साल तो मैं वेख रहा हाँ कि जो सख्त सर्दी होंगी है तो बायर घट जाता है सर्दी बर्ड मरमरा ना जाए जो सर्दी खत्म होंगी है तो फिर मार्च के आखिर तक अप्रैल कस्टमर निकलन लग जाता है तो पिछले साल भी असं देखे इस साल पोजिशन है जी। अदिल भाई हर साल इंज ही होंगे ठीक है असल च ना जिहड़ा नवा बंदा आंदा ना हर साल मैं कहना लखां बंदे आंदे ने नवे ठीक है लेकिन वो ना जदों उहदे कोल पहले क्लश की ब्रीड आती है ना तो वह घबरा जाता ठीक है वह कहता जनाब ऐसे विके नहीं रहा। ठीक है तो मैं तो हर साल लोगों को समझाना जिहड़े रबते भी करते रहते तो वीडियो भी बनाई है ठीक है कि जनाब यह काम इंज नहीं होंदा तुहानू राइट कस्टमर वास्ते वेट करना पैंदा। बिल्कुल ठीक है तो जदों नवा बंदा घबरांदा ठीक है वह ब्रोकर आ जाता बिच ठीक है या कोई होर बिच जड़े लबड़ के खिलाफ ने लोग वो आ जाते हैं ठीक है तो उन्होंने को अपना बर्ड वेचना होंगे सारे ये मामला करने होंगे ने तो वह फिर आके उन्होंने जेन खराब करते हैं। ठीक है तो वह जनाब उस डिसाइड कर देते हैं तो अपना सारे सस्ते सस्ते बर्ड वेच के ना तो जो वेच बहते हैं ना उस वेले खुश हो जाते हैं लो जी असी सारा कुछ वेच बैठे हैं लेकिन जो वेखते हैं यार उन्हें यार दोस्तों ने जिन्हें होल्ड किया होंगे ठीक है तो फिर उन्होंने चंगे रेट से विक रहा होंगे फिर वो फिर कहते हैं लो जी असी गलती कर बैठे वो लेकिन उन्होंने समझने वास्ते ना 2-3 साल लगते हैं। बिल्कुल ठीक तो यह काम है सारा मतलब होल्डिंग पावर के बारे में भी मैं तुहाडे को कुछ एक दो सवाल करांगा लेकिन उस तो पहले तुसी सानू यह दसो मैं तो कोई इन्ना कोई खास पढ़िया लिखा नहीं गा जनूबी पंजाब वाली तरफ मैं माशाल्लाह बड़े बर्ड्स वेचे ने बड़े लोगों को बर्ड्स भेजे ने नए लोग आ रहे ने जनूबी पंजाब वाल मसलन आरफ वाला है कबूला है लइया है भावल नगर है मियाँ चन्नू चीचा वतनी मैं तो चीज़ नू समझ सकना वा या कोई पढ़िया लिखिया बंदा समझ सकता है जिहड़ी चीज़ एक्सपोर्ट होंदी है जिहड़ी पाकिस्तान तो बाहर जाती है पाकिस्तान च तैयार होके उहदा रेट उत्ते जाना चाहिए कि थले आना चाहिए? अच्छा एक चीज़ दूसरी चीज़ जिहड़ी चीज़ पाकिस्तान तो बाहरों पाकिस्तान जाती है यूरोप चो आ गई अमेरिका तो आ गई चाइना तो आ गई वो चीज़ पाकिस्तान च आके उहदा रेट उत्ते जाना चाहिए कि थले आना चाहिए? आसान लफ्ज़ां साडे जनूबी पंजाब वाले अच्छा वेखो सब तो पहले तो वेखो सारी पब्लिक वास्ते जिहड़े तुसीं शहरां दे नां लिते ने ठीक है हुण वेखो लबड़ कित्थे कित्थे पहुँच गया
ਠੀਕ ਹੈ ਮੇਰਾ ਖਿਆਲ ਹੈ ਉਹ ਲੋਕਾਂ ਨੇ ਕਦੀ ਮੇਰਾ ਖਿਆਲ ਹੈ ਤੋਤੇ ਦਾ ਨਾਂ ਵੀ ਨਹੀਂ ਸੁਣਿਆ ਉਹਨਾਂ ਜਿਹੜੇ ਲੱਭੜ ਲਾ ਕੇ ਬੈਠੇ ਬਿਲਕੁਲ ਐਸਾ ਹੀ ਹੈ ਤੇ ਇਹ ਸਾਡੀ ਜਿਹੜਾ ਨਾ ਕਹਿੰਦੇ ਨੇ ਰੂਟਸ ਉੱਥੇ ਤੱਕ ਪਹੁੰਚ ਚੁੱਕਿਆ ਲੱਭੜ ਮਾਸ਼ਾਅੱਲਾ ਠੀਕ ਹੈ ਨਾ ਤੇ ਇਹਦਾ ਨਾ ਕੋਈ ਇਹਨੂੰ ਕੋਈ ਤਬਦੀਲ ਕਰ ਸਕਦਾ ਨਾ ਇਹਦਾ ਕੋਈ ਅਲਟਰਨੇਟ ਹੈ ਠੀਕ ਹੈ ਕਿ ਇਹਨੂੰ ਬਦਲ ਕੇ ਕੋਈ ਹੋਰ ਪਰਿੰਦਾ ਆ ਜਾਵੇ ਲੱਭੜ ਦੇ ਇਲਾਵਾ ਮੈਨੂੰ ਦੱਸੋ ਕੋਈ ਹੈਗਾ ਕੋਈ ਇੰਝ ਦਾ ਪਰਿੰਦਾ ਤੁਹਾਨੂੰ ਲੱਗਦਾ ਕਿ ਯਾਰ ਇਹ ਲੱਭੜ ਦੀ ਰਿਪਲੇਸਮੈਂਟ ਹੈ ਠੀਕ ਹੈ ਉਹ ਬਜਰੀ ਵੀ ਨਹੀਂ ਹੈਗਾ ਰਿਪਲੇਸਮੈਂਟ ਠੀਕ ਹੈ ਉਹਦੇ 'ਚ ਵੀ ਮਿਊਟੇਸ਼ਨਾਂ ਆਈਆਂ ਲੇਕਿਨ ਉਹ ਨਹੀਂ ਚੱਲ ਸਕੀਆਂ ਠੀਕ ਹੈ ਉਹ ਖਤਮ ਹੋ ਗਿਆ ਕੰਮ ਅਤੇ ਬਾਕੀ ਜਿਹੜਾ ਤੁਸੀਂ ਇੰਪੋਰਟ ਐਕਸਪੋਰਟ ਦੀ ਗੱਲ ਕੀਤੀ ਹੈ ਤਾਂ ਜਦੋਂ ਇੰਪੋਰਟ ਹੁੰਦਾ ਨਾ ਬਰਡ ਠੀਕ ਹੈ ਉਹ ਉਹੀ ਆਉਂਦਾ ਬਰਡ ਜਿਹੜਾ ਪਾਕਿਸਤਾਨ 'ਚ ਨਹੀਂ ਹੈਗਾ ਠੀਕ ਹੈ ਜਾਂ ਘੱਟ ਹੈ ਜਿਹੜਾ ਵਿਕਦਾ ਹੋਏ ਕਿਉਂਕਿ ਜਿਹਨੇ ਇੰਪੋਰਟ ਕਰਨਾ ਉਹ ਕਰ ਰਿਹਾ ਪਿਓਰ ਕਾਰੋਬਾਰ ਠੀਕ ਹੈ ਉਹਨੂੰ ਸ਼ੌਕ ਨਹੀਂ ਹੈਗਾ ਠੀਕ ਹੈ ਅਤੇ ਉਹਨੇ ਮੰਗਾ ਕੇ ਉਹਨੇ ਵੇਚਣਾ ਹੀ ਹੈ ਅਤੇ ਜਿਹੜਾ ਉਹਦੇ ਨਾ ਵਿਕੇ ਉਹਦਾ ਫਾਇਦਾ ਠੀਕ ਹੈ ਅਤੇ ਫਿਰ ਜ਼ਾਹਰੀ ਗੱਲ ਹੈ ਜਦੋਂ ਆਉਂਦਾ ਬਰਡ ਬਾਹਰੋਂ ਉਹਦੀ ਡਿਮਾਂਡ ਹੁੰਦੀ ਹੈ ਠੀਕ ਹੈ ਫਿਰ ਕਈ ਹੁੰਦੇ ਨੇ ਉਹ ਮੂੰਹ ਮੰਗੀ ਕੀਮਤ ਲੈਂਦੇ ਨੇ ਆਪਣੀ ਠੀਕ ਹੈ ਅਤੇ ਇਸ ਵਜ੍ਹਾ ਨਾਲ ਉਹਦੀ ਕੀਮਤ ਉੱਤੇ ਚਲੀ ਜਾਂਦੀ ਹੈ ਸਾਨੂੰ ਐਕਚੁਅਲ ਰੇਟ 'ਤੇ ਬਰਡ ਨਹੀਂ ਲੱਭਦਾ ਠੀਕ ਹੈ ਜਦੋਂ ਇੰਪੋਰਟ ਹੁੰਦਾ ਬਰਡ ਕੋਲ ਨਵੀਂ ਮਿਊਟੇਸ਼ਨ ਵੀ ਆ ਜਾਵੇ ਸਾਡੇ ਲੋਕ ਵੀ ਇੰਝ ਜਜ਼ਬਾਤੀ ਨੇ ਜ਼ਰਾ ਉਹ ਕਹਿੰਦੇ ਨੇ ਸਭ ਤੋਂ ਪਹਿਲੇ ਮੇਰੇ ਕੋਲ ਆ ਜੇ ਠੀਕ ਹੈ ਉਹ ਰੇਸ ਲੱਗੀ ਹੁੰਦੀ ਹੈ ਕਿ ਜੀ ਪਹਿਲਾਂ ਮੈਂ ਠੀਕ ਹੈ ਅਤੇ ਉਹ ਜਨਾਬ ਇੰਪੋਰਟਰ ਜਿਹੜਾ ਨਾ ਆਪਣਾ ਮੂੰਹ ਮੰਗਾ ਰੇਟ ਜਿਹੜਾ ਨਾ ਲੈਂਦਾ ਉਸ ਤੋਂ ਬਾਅਦ ਐਕਸਪੋਰਟ ਦੀ ਗੱਲ ਆ ਜੇ ਤਾਂ ਐਕਸਪੋਰਟ ਵੇਖੋ ਐਕਸਪੋਰਟ ਜਿਹੜਾ ਨਾ ਸਸਤਾ ਬਰਡ ਹੀ ਹੁੰਦਾ ਠੀਕ ਹੈ ਤੁਸੀਂ ਇਸ ਇਹ ਭੁੱਲ ਹੈਗੀ ਇਹ ਗੱਲਾਂ ਹੈਗੀਆਂ ਤੁਸੀਂ ਲੱਖਾਂ ਰੁਪਏ ਦੇ ਬਰਡ ਐਕਸਪੋਰਟ ਕਰੋਗੇ ਐਕਸਪੋਰਟ ਹੋਣ ਵਾਲਾ ਬਰਡ ਤੁਹਾਡਾ ਮੇਨ ਹੈਗਾ ਨਾ ਲੱਖ ਠੀਕ ਹੈ ਫਿਰ ਉਸ ਤੋਂ ਬਾਅਦ ਜਿਹੜਾ ਕੁਆਂਟਿਟੀ ਦੇ ਵਿੱਚ ਜਾਂਦਾ ਉਹ ਕਾਲੀ ਅੱਖ ਦਾ ਬਰਡ ਹੈ ਕਾਲੀ ਅੱਖ ਦੇ ਬਰਡ ਦੇ ਵਿੱਚ ਤੁਸੀਂ ਲੱਭੜ ਲਾ ਲਓ ਬਜਰੀ ਲਾ ਲਓ ਠੀਕ ਹੈ ਉਹ ਹੋਰ ਜਿਹੜੀ ਫਿੰਚ ਫੈਮਿਲੀ ਹੈ ਡੱਬ ਹੈਗੀ ਹੈ ਠੀਕ ਹੈ ਉਸ ਤੋਂ ਬਾਅਦ ਇਹ ਸਾਰੇ ਕੋਕਟੇਲ ਹੋ ਗਿਆ ਕੋਕਟੇਲ ਬੜਾ ਐਕਸਪੋਰਟ ਹੁੰਦਾ ਠੀਕ ਹੈ ਲੇਕਿਨ ਉਹ ਕੀਮਤ ਬੜੀ ਮੁਨਾਸਿਬ ਹੁੰਦੀ ਹੈ ਠੀਕ ਹੈ ਹੁਣ ਐਲਬੀਨੋ ਰੈੱਡ ਆਈ ਅਤੇ ਕ੍ਰਿਮੀਨੋ ਅੱਜ ਦੀ ਜਿਹੜੀ ਸੂਰਤ ਹਾਲ ਬਣੀ ਐਲਬੀਨੋ ਕ੍ਰਿਮੀਨੋ ਦੇ ਖਾਸ ਤੌਰ 'ਤੇ ਜਦ ਮੈਂ ਗੱਲ ਕਰਾਂ ਅਤੇ ਇਹ ਸੂਰਤ ਹਾਲ ਕ੍ਰੀਏਟ ਕੀ ਗਈ ਹੈ ਕਿਉਂਕਿ ਹਰ ਬੰਦੇ ਜਿਹੜਾ ਨਾ ਸਾਡਾ ਬੇਸਿਕਲੀ ਤੁਸੀਂ ਸਮਝ ਲਓ ਕਿ ਪੂਰੀ ਆਵਾਮ ਜਿਹੜੀ ਹੈ ਨਾ ਅਸੀਂ ਸਾਰੇ ਨਾ ਬੜਾ ਖੁਸ਼ ਹੁੰਦੇ ਹਾਂ ਕਿ ਯਾਰ ਕਿਸੇ ਦਾ ਜ਼ਿਹਨ ਖਰਾਬ ਕਰਕੇ ਜਾਂ ਕਿਸੇ ਨੂੰ ਮੈਨੂਪੁਲੇਟ ਕਰਕੇ ਠੀਕ ਹੈ ਬੜੀ ਸਾਨੂੰ ਨਾ ਅੰਦਰੋਂ ਰਜ਼ਾਮੰਦੀ ਹੁੰਦੀ ਯਾਰ ਅਸੀਂ ਇਸ ਬੰਦੇ ਦਾ ਨਾ ਜ਼ਿਹਨ ਖਰਾਬ ਕਰਤਾ ਜਾਂ ਇਹਦਾ ਨਾ ਮਾਰਕੀਟ ਖਰਾਬ ਕਰਤੀ ਮੈਂ ਕੁਛ ਕਰ ਦਿੱਤਾ ਬਸ ਠੀਕ ਹੈ ਨਾ ਇਹ ਹੁੰਦਾ ਕੰਮ ਅਤੇ ਇਹ ਜਿਨ੍ਹਾਂ ਨੇ ਐਕਸਪੋਰਟ ਕਰਨਾ ਸੀ ਉਹਨਾਂ ਨੇ ਰੇਟ ਦਿੱਤਾ ਜਨਾਬ $100 ਦਾ ਕਿ ਅਸੀਂ ਕ੍ਰਿਮੀਨੋ ਲੈਣਾ ਹੈ ਐਕਸਪੋਰਟਰਾਂ ਨੇ ਅਤੇ ਜ਼ਾਹਰੀ ਗੱਲ ਹੈ ਹੁਣ ਐਕਸਪੋਰਟਰ ਆਪ ਤਾਂ ਨਹੀਂ ਇਕੱਠਾ ਕਰਨ ਜਾਏਗਾ ਘਰ ਘਰ ਉਹਨੇ ਫਿਰ ਅੱਗੇ ਜਿਹੜੇ ਬ੍ਰੋਕਰ ਨੇ ਜਾਂ ਜਿਹੜੇ ਮਿਡਲ ਮੈਨ ਨੇ ਉਹਨਾਂ ਦੀ ਡਿਊਟੀ ਲਾਈ ਉਹਨਾਂ ਨੇ ਕਿਹਾ ਅਸੀਂ ਤੁਹਾਡੇ ਕੋਲੋਂ $100 ਦਾ ਲੈਣਾ ਹੁਣ ਤੁਹਾਡੀ ਮਰਜ਼ੀ ਹੈ ਤੁਸੀਂ ਭਾਵੇਂ $10 ਦਾ ਚੁੱਕੋ ਭਾਵੇਂ $20 ਦਾ ਚੁੱਕੋ $100 ਦਾ ਮਤਲਬ ਹੈ ਕਿ ਅੱਜ ਦੇ ਮੁਕਾਬਲੇ ਤਕਰੀਬਨ 30,000 ਰੁਪਿਆ ਠੀਕ ਹੈ ਯਾਨੀ ਕਿ ਐਕਸਪੋਰਟਰ 30,000 ਰੁਪਿਆ ਕ੍ਰਿਮੀਨੋ ਖਰੀਦ ਰਿਹਾ ਠੀਕ ਹੈ ਲੇਕਿਨ ਉਹ ਹੁਣ ਸੂਰਤ ਹਾਲ ਬ੍ਰੋਕਰਾਂ ਨੇ ਅਤੇ ਉਹ ਦੁਕਾਨਦਾਰਾਂ ਨੇ ਰਲ ਕੇ ਅੱਜ ਕ੍ਰੀਏਟ ਕੀਤੀ ਹੈ ਕਿ ਅਸੀਂ ਰੇਟ ਥੱਲੇ ਲੈਣ ਦਾ ਠੀਕ ਹੈ ਉਹ ਜਨਾਬ ਰੇਟ ਥੱਲੇ ਲਿਆ ਕੇ ਉਹਨਾਂ ਨੇ ਬਾਇੰਗ ਸਸਤੀ ਕੀਤੀ ਹੈ ਠੀਕ ਹੈ ਅੱਗੇ ਉਹਨਾਂ ਨੇ ਮਹਿੰਗਾ ਵੇਚਣਾ ਠੀਕ ਹੈ ਬਾਹਰ ਫਿਰ ਜਾ ਕੇ ਉਹ ਵੀ ਮਹਿੰਗਾ ਵਿਕਣਾ ਠੀਕ ਹੈ ਐਲਬੀਨੋ ਕ੍ਰਿਮੀਨੋ ਇਹ ਦੋਵਾਂ ਦੇ ਨਾਲ ਐਂਜੀ ਹੋਇਆ ਠੀਕ ਹੈ ਹਜੇ ਤੁਸੀਂ ਵੇਖ ਲਓ ਹੋਰ 2-3 ਮਹੀਨੇ ਦੀ ਗੱਲ ਹੈ ਐਕਸਪੋਰਟ ਆਰਡਰ ਕਲੀਅਰ ਹੋਣ ਦਿਓ ਇਨਸ਼ਾਅੱਲਾ ਤੁਸੀਂ ਵੇਖਣਾ ਕਿ ਜਦੋਂ ਲੋਕਾਂ ਨੇ ਮੰਗਣਾ ਤਾਂ ਕ੍ਰਿਮੀਨੋ ਐਲਬੀਨੋ ਲੱਭਣਾ ਨਹੀਂ ਇਹ ਗੱਲ ਹੈ ਸਾਰੀ ਅੱਛਾ ਮੈਨੂੰ ਇੱਕ ਚੀਜ਼ ਜ਼ਿਹਨ 'ਚ ਆ ਰਹੀ ਸੀ ਜਿਹੜੇ ਨਵੇਂ ਬੰਦੇ ਆਉਂਦੇ ਨੇ ਇਸ ਫੀਲਡ 'ਚ ਮਤਲਬ ਕਿ ਉਹ ਫਿਸੀਬਿਲਿਟੀ ਸੀਰੀਅਲਸ ਵੇਖ ਕੇ ਆਏ ਨੇ ਹਾਂਜੀ ਕਿ ਜੀ 30,000 ਲਾਓ ਅਤੇ 3 ਲੱਖ ਕਮਾ ਲਓ 3 ਲੱਖ ਲਾਓ ਅਤੇ 15 ਲੱਖ ਕਮਾ ਲਓ 15 ਲੱਖ ਲਾਓ ਅਤੇ 60 ਲੱਖ ਕਮਾ ਲਓ ਉਹਨਾਂ ਦੇ ਮਾਇੰਡ 'ਚ ਉਹ ਚੀਜ਼ ਬੈਠ ਚੁੱਕੀ ਹੈ ਹਾਂਜੀ ਅੱਛਾ ਉਹਨਾਂ ਨੂੰ ਇੱਕ ਚੀਜ਼ ਕਿਸ ਤਰੀਕੇ ਦੇ ਨਾਲ ਸਮਝਾਈ ਜਾਏ ਕਿ ਜਨਾਬ ਪਹਿਲੇ ਇਹ ਸ਼ੌਕ ਹੈ ਬਾਅਦ 'ਚੋਂ ਬਿਜ਼ਨਸ ਹੈ ਅਗਰ ਉਹਨਾਂ ਨੂੰ ਇਹ ਚੀਜ਼ ਸਮਝਾਈ ਜਾਏ ਅਤੇ ਉਹ ਅੱਗੋਂ ਕਹਿ ਦਿੰਦੇ ਨੇ ਜਨਾਬ ਤੁਹਾਡੇ ਸੀਨੀਅਰ ਬਰੀਡਰ ਨਾਮੀ ਗ੍ਰਾਮੀ ਉਹਨਾਂ ਨੇ ਫਿਸੀਬਿਲਿਟੀ ਸੀਰੀਅਲਸ ਬਣਾਈਆਂ ਨੇ ਤੁਹਾਡੇ ਆਲ ਓਵਰ ਪਾਕਿਸਤਾਨ ਦੇ ਜਿੰਨੇ ਵੀ ਬਰੀਡਰ ਨੇ ਉਹਨਾਂ ਨਾਲ ਬਹਿ ਕੇ ਖਾਂਦੇ ਪੀਂਦੇ ਰਹੇ ਨੇ ਤਸਵੀਰਾਂ ਲਵਾਉਂਦੇ ਰਹੇ ਨੇ ਅਤੇ ਇਹ ਦੱਸਦੇ ਰਹੇ ਨੇ ਕਿ ਜਨਾਬ ਇਹ ਇੱਕ ਤੋਤਾ ਹੈਗਾ ਜੀ ਪਾਲ ਬਲੂ ਪੇਲ ਫੈਲੋ ਪਲਾਈਨ ਇੱਕ ਕੀਮਤ ਹੈਗੀ 80,000 ਰੁਪਿਆ ਇੱਕ ਡਾਕਟਰ ਕਿੰਨਾ ਕਮਾ ਲੈਂਦਾ ਅੱਛਾ ਅਦਿਲ ਬਾਈ ਵੇਖੋ ਮੈਂ ਆਪਣੀ ਜ਼ਾਤ ਦੀ ਗੱਲ ਕਰਾਂ ਨਾ ਮੈਂ ਕਦੀ ਵੀ ਵੀਡੀਓ 'ਚ ਮੇਰੀ ਕੋਈ ਬੰਦਾ ਇੱਕ ਵੀਡੀਓ ਕੱਢ ਕੇ ਵਿਖਾ ਦੇ ਜਿਹਦੇ 'ਚ ਮੈਂ ਕੋਈ ਨਾ ਕਿਸੇ ਬੰਦੇ ਨੂੰ ਕਿਹਾ ਹੋਏ ਕਿ ਯਾਰ ਇਹ ਬਰਡ ਲਾਓ ਇਹ ਪੇਰਿੰਗ ਕਰੋ ਇੰਨੇ ਪੈਸੇ ਕਮਾਓ ਠੀਕ ਹੈ ਮੈਂ ਕਦੀ ਨਹੀਂ ਕਿਹਾ ਮੈਂ ਸ਼ੁਰੂ 'ਚੋਂ ਹੀ ਦੇਣਾ ਇਹਦੇ ਖਿਲਾਫ ਸਾਂ ਕਿ ਯਾਰ ਲੋਕਾਂ ਨੂੰ ਕੀਪਿੰਗ ਸਿਖਾਓ ਲੋਕਾਂ ਨੂੰ ਬਰੀਡਿੰਗ ਸਿਖਾਓ ਲੋਕਾਂ ਨੂੰ ਮਿਊਟੇਸ਼ਨਾਂ ਬਾਰੇ ਦੱਸੋ ਠੀਕ ਹੈ
पैसे बाय प्रोडक्ट है। मैं हमेशा तो कहना तुसी ए काम सीख लो ते पैसा तुहाडे पिछे है, ठीक है। उन्हों दसन की लोड़ नहीं, बिल्कुल सही, उन्हों जतान की लोड़ नहीं कि यार मैं इन्ने पैसे कमा रहा तू भी कमा सकता, ठीक है। तो नज़र आ जाएगा, वो नज़र आ जाएगा, आप ही नज़र आता है, ठीक है। अलहमदुल्ला मैं तुसी आए हो ऑफ द कैमरा, तुहाडे नाल गल हुई, शादी शुदा काम ही यही है बर्ड का, ए कमा रहे हैं लोगों वास्ते, ए हालात बिल्कुल खराब ने मेरे वास्ते, अलहमदुल्ला राजी हैं बाजी हैं, सारा कुछ करना ठीक है, कोई और सोर्स ऑफ अर्निंग नहीं, सिर्फ लव बर्ड, ठीक है। तो बाकी देखो गल है कि लोगों ना असी कारोबार करना सिखाया नहीं, यह गलती है सीनियर की भी, ठीक है। तो कारोबार जड़ा ना कोई हैगा नहीं, जेडे कारोबारी कार फैमिलीज़ ने, जेडे कारोबारी लोग ने, उन्हों की फैमिली के कारोबार चलना, तो बचपन तो ही उन्होंने बच्चे भी सिखाते हैं कि यार कारोबार इंज करी दे, बिल्कुल ठीक, ठीक है। वो कोई जाके गले तो नहीं बह जाता, ठीक है, वो पहला काम सीखता फिर जाके गले से बहता, बिल्कुल ठीक है ना। तो असी कारोबार नहीं सिखाया, लेकिन हूँ मैं दसा तू तुसी एक्सपोर्ट सब तो ज़्यादा इस टाइम लवबड़ हो रहा अपलाइन, ग्रीन अपलाइन, ब्लू अपलाइन, पार ब्लू अपलाइन, ठीक है। मैं फोन आता रहा पिछले यार पार ब्लू अपलाइन जिन्ने पे ने दे दौ, हाँ जी। तो होर हूँ वेखो कारोबार करन दा, हुण चलो मैं कभी इंज की गल की नहीं, लेकिन मैं तुहानू एक पैसों की गल दसदा, ठीक है, कि तुम चलो ग्रीन अपलाइन का तुम कारोबार करना ना, तुम ग्रीन अपलाइन दे समझ लो यार 5000 का जोड़ा ला लो, 2500 का पीस, ठीक है, ठीक है, इस तो थले तो नहीं जा रहा, ठीक है। पिछले तकरीबन को 2 साल की दुकान वाला भी तुहाडे कोलों 2000 का लैन लैंदा, ठीक है। 5000 का जोड़ा तुम कि ला लो जोड़े, कैलकुलेटर मार लें, तुम 10 जोड़े ला लो, 50,000 के बन गए, ठीक है। हर क्लच के तुम चलो मर पे गए, अंडे डेड इन सैल हो गए यार, तुम पूरे सीजन के हर पेयर तो 10 बच्चे ला लो, ठीक है। किन्ने जोड़े लाए सन असी? 10 जोड़े लगाए, असी 10 जोड़े, 10 जमा 10 किन्ने हो गए? 10 जमा 10 भी हो गए जी, 20 हो गए जी, नहीं 20 नहीं हो, किन्ने हो भला? 10 जमा 10 भी हो गए, नहीं नहीं 10 × 10, 10 × 10, 100 बच्चा हो गया, 100 बच्चा, ठीक है। 100 ते 2000 का दुकान तो तुम रोड़ के बेचना, तो 2 लाख रुपया बनता, 50,000 के जुड़े रहे तो 2 लाख के बच्चे वेचते साल के, कितने नुकसान है, किन्ना खा लिया? 2 लाख के नहीं बेचे होंगे, 1.5 लाख के बेच लेंगे यार, लाख के बेचते चलो, फिर 50,000 आ गए, फिर 50,000 है, किन्ना ते खा, किन्ना खा लेंगे 10 जोड़े? मेरा ख्याल साल का 10 किलो दाना ही खाना उन्होंने, ठीक है, किलो किलो जोड़े का ला लो, 100 फुट बंद कर दिए, नहीं 100 फुट भी पा लो तुम यार, कि चलो 10,000-15,000 उन्हों की खुराक का ला लो, 20,000 ला लो, 30,000 फिर भी बचत है, ठीक है ना। लेकिन इस तो ज्यादा ही होंगे सर जी, अद्धा घंटा सवेरे तो अद्धा घंटा रात को देना, वो बारे कुछ कहोगे? यार वो तो वेखो कुछ कमाने वास्ते कुछ करना ही पैंदा सर, मैं बिल्कुल इस तुहाडी गल ना 100% एग्री करवा, तो कुछ कमाने वास्ते कुछ करना पैंदा है, लेकिन जो है गल कही जाती है अद्धा घंटा सवेरे दे दो, अद्धा घंटा रात को दे दो, मुतमिन इस गल तो। यार वेखो पता गल की है, मैं ना पहला जरा सी ना जो नवा नवा मैं भी किया, मैं दिन के ना 2 दफा डब्बे चेक करता सी मैं आप, ठीक है। लेकिन जिस तरह काम होंदा गया तो हुण मैं अपने आप नूं ना थोड़ा जिहा रिलैक्स किया, ठीक है, ठीक है। मैं जिहड़ा ना एक दिन छड के एक दिन बाद डब्बा चैक करना, उहदा थोड़ा बहुत नुकसान भी होंदा जी जी, लेकिन ना हुण थोड़ा जिहा मैं अपने आप नूं रिलैक्स भी किया, कभी नज़र लेट पई कि अंडा डेड इन शैल हो गया, ठीक है, उन्होंने बचाया जा सकता सी अंडे नूं किसी होर जगह ट्रांसफर करके, असूलन तो डेली डब्बे चैक करने चाहिए ने, ठीक है। लेकिन दिन च एक बार के दो बार, एक बार कर लो बड़ा, ठीक है, दो बार कर लो तो सोने से सुहागा, ठीक है। जिनी बारी तुसी वेखोगे वो ठीक है, मतलब कि ऐ भी नहीं कि सारा दिन ही दबा खोल के बैठे रहो तुसी, 2 दिन बहुत, मतलब बहुत अच्छी गल है। तो लेकिन जिन्हें जोड़े ने तुहाडे वास्ते तुसी लाए ने उहदे हिसाब नाल ही तुहानू टाइम देना पैना। मैं हुण 200 जोड़ा लाया है तो मैनू अद्धा घंटा तो नहीं लगता, मैनू तो 2 घंटे लगते हैं, 3 घंटे लग जाते हैं, ठीक है। तुसी 10 जोड़े लाए ने तो तुहानू 5 मिनट भी लगने ने, तो ऐसे हिसाब नाल है। अच्छा दोस्तों, मैं 35 जोड़े ब्रीड करवाए ने इस साल, तकरीबन मैं 3 घंटे लगते ने, जिसे सॉफ्ट फूड भी है, दाना भी है, पानी भी है, बॉक्सिस भी चेक करने, 3 घंटे 35 जोड़िया। मैं जो टाइम दसिया है ना, यह सिर्फ डब्बे चेक करने वाला, ठीक है। इन्ना टाइम दसिया, गेन दसना, 2-3 घंटे लग जाते हैं, 200 डब्बा 200 डब्बा चेक करने वास्ते किन्ने घंटे जी? 2 से 3 घंटे 2 तो 3 घंटे सॉफ्टवुड नहीं डाले जा रहा, दाना नहीं पाया जा रहा, बर्ड में किक बर्ड चेक नहीं किया जा रहा, सिर्फ बॉक्सिस चेक। लेकिन हूँ यह मैं 200 जोड़ा लाया तो जारी गल है, मैं सॉफ्टवुड भी आप पावा, दाना भी आप पावा, पानी भी आप करा, सफाई भी आप करा, समझ नहीं आती गल, ठीक है। अपने आप को होर रिलैक्स किया, हेल्पर रख लिया,
ਠੀਕ ਹੈ ਸੋ ਫੂਡ ਉਹਦੀ ਡਿਊਟੀ ਹੈ ਦਾਣਾ ਉਹਦੀ ਡਿਊਟੀ ਹੈ ਪਾਣੀ ਉਹਦੀ ਡਿਊਟੀ ਹੈ ਸਫਾਈ ਉਹਦੀ ਡਿਊਟੀ ਹੈ ਜਿਹੜੇ ਮੇਨ ਕੰਮ ਹਾਊਸਕੀਪਿੰਗ ਚੈੱਕ ਕਰਨਾ ਮੇਰਾ ਕੰਮ ਹੈ ਮੈਂ ਡੱਬੇ ਚੈੱਕ ਕਰਨੇ ਬਰਡ ਇਧਰ ਉਧਰ ਕਰਨਾ ਜਿਹੜਾ ਜਾਂ ਬਰਡ ਨੂੰ ਰਿੰਗ ਪਾਣਾ ਉਹਦਾ ਰਿਕਾਰਡ ਕੀਪਿੰਗ ਕਰਨੀ ਇਹ ਮੇਰਾ ਕੰਮ ਜੋ ਮੇਨ ਅਸਲ ਕੰਮ ਹੈਗਾ ਠੀਕ ਹੈ ਬਾਕੀ ਜਿਹੜਾ ਉਹਨੂੰ ਮੈਂ ਸਿਖਾਤਾ ਠੀਕ ਹੈ ਉਹਨੇ ਬਸ ਕਾਪੀ ਪੇਸਟ ਕਰਦੇ ਰਹਿਣਾ ਸੌਫਟ ਫੂਡ ਕਿਸ ਤਰ੍ਹਾਂ ਬਣਾਉਣਾ ਹੈ ਦਾਣਾ ਕਿਸ ਤਰ੍ਹਾਂ ਪਾਣਾ ਪਾਣੀ ਕਿਸ ਤਰ੍ਹਾਂ ਪਾਣਾ ਉਹਨੇ ਕਰਦੇ ਰਹਿਣਾ ਠੀਕ ਹੋ ਗਿਆ ਜਨਾਬ ਅਤੇ ਅੱਜ ਦੀ ਵੀਡੀਓ ਹੈਗੀ ਸੀ ਮੈਂ ਕੁਛ ਫਨੀ ਸਵਾਲ ਕਰਨੇ ਨੇ ਅਤੇ ਲੇਕਿਨ ਵਜਾਹਤ ਬਾਈ ਦੀ ਮਰਜ਼ੀ ਹੋਏਗੀ ਅਤੇ ਆਉਂਦੇ ਆ ਤਾਂ ਹੋਣਗੇ ਅਤੇ ਨਹੀਂ ਤਾਂ ਨਹੀਂ ਹੋਣਗੇ ਜੋ ਮਰਜ਼ੀ ਕਰੋ ਜਨਾਬ ਅਪਲਾਈਨਸ ਦੇ ਹਵਾਲੇ ਨਾਲ ਕੁਆਲਿਟੀ ਦਾ ਅਕਸਰ ਅਸੀਂ ਸੁਣਿਆ ਜੀ ਅਪਲਾਈਨ ਜਿੰਨੀ ਅੱਛੀ ਕੁਆਲਿਟੀ ਦਾ ਹੋਏਗਾ ਓਨਾ ਹੀ ਅੱਛਾ ਅੱਗੇ ਰਿਜ਼ਲਟ ਆਏਗਾ ਜੈਸੇ ਅਸੀਂ ਡਨ ਫੈਲੋ 'ਚ ਯੂਜ਼ ਕਰਨਾ ਹੈ ਯੈਲੋ ਫੇਸ 'ਚ ਯੂਜ਼ ਕਰਨਾ ਹੈ ਬਰਾਊਨਸ ਫੈਲੋ 'ਚ ਯੂਜ਼ ਕਰਨਾ ਹੈ ਜਾਂ ਕਿਸੇ ਵੀ ਮਿਊਟੇਸ਼ਨ 'ਚ ਯੂਜ਼ ਕਰਨਾ ਹੈ ਹਾਂਜੀ ਕੁਆਲਿਟੀ ਦੇ ਵਿੱਚ ਤਾਹਿਰ ਸ਼ੇਖ ਸਾਹਿਬ ਹਾਂਜੀ ਯਾਸਰ ਖਾਨ ਰੋਕੜੀ ਜਾਂ ਤਾਹਿਰ ਸ਼ੇਖ ਸਾਹਿਬ ਦੇ ਅਪਲਾਈਨ ਵੇਖ ਲਏ ਤੇ ਉਹਦੇ ਅੱਗੇ ਕੁਛ ਨਹੀਂ ਹੈਗਾ ਗੋਰਾ ਵੀ ਨੀ ਇੰਜ ਦੀ ਤਸਵੀਰ ਲਾ ਸਕਿਆ ਅੱਜ ਤੱਕ ਜਿਹੜੀ ਤਾਹਿਰ ਸ਼ੇਖ ਡੇਲੀ ਲਾ ਸਕਦੇ ਨੇ ਤਸਵੀਰਾਂ ਮਾਸ਼ਾਅੱਲਾ ਜੀ ਤਾਹਿਰ ਸ਼ੇਖ ਸਾਹਿਬ ਦੀ ਕੁਆਲਿਟੀ ਵਾਕਈ ਬਹੁਤ ਅੱਛੀ ਹੈ ਲੇਕਿਨ ਮੈਂ ਤੁਹਾਨੂੰ ਦੱਸਿਆ ਇੱਕ ਫਨੀ ਕੁਛ ਕਲਿੱਪ ਮੈਂ ਡਾਲਨੇ ਨੇ ਲੋਕਾਂ ਨੂੰ ਅਟਰੈਕਟ ਵੀ ਤਾਂ ਕਰਨਾ ਵੀਡੀਓ ਵੇਖਣ ਵਾਸਤੇ ਲੋਕੀ ਹਾਊਸਕੀਪਿੰਗ ਪੇਰਿੰਗ ਫੀਸੀਬਿਲਿਟੀ ਸੁਣ ਸੁਣ ਕੇ ਥੱਕ ਚੁੱਕੇ ਨੇ ਬਿਲਕੁਲ ਕੋਈ ਨਵੀਂ ਚੀਜ਼ ਆਣੀ ਚਾਹੀਦੀ ਹੈ ਸਰ ਬ੍ਰੋਕਰ ਜਾਂ ਬਰੀਡਰ ਬਰੀਡਰ ਨਵਾਂ ਫੈਂਸੀਅਰ ਜਿਹੜਾ ਆਉਂਦਾ ਹੈਗਾ ਲਵ ਬਰਡ ਹੋਬੀ ਦੇ ਵਿੱਚ ਹਾਂਜੀ ਸੁਣ ਸੁਣਾ ਕੇ ਆ ਗਿਆ ਜੀ ਲੱਖਾਂ ਰੁਪਏ ਕਮਾਏ ਜਾਂਦੇ ਨੇ ਬੇਸ਼ੱਕ ਕਮਾਏ ਜਾਂਦੇ ਨੇ ਹਾਂਜੀ ਲੇਕਿਨ ਜਿਸ ਟਾਈਮ ਉਹਨੂੰ ਸੇਲ ਕਰਨ ਦੀ ਵਾਰੀ ਆਉਂਦੀ ਹੈ ਜੋ ਸਭ ਤੋਂ ਮੁਸ਼ਕਿਲ ਕੰਮ ਹੈ ਮਾਰਕੀਟਿੰਗ ਤੁਹਾਡੀ ਹਾਂਜੀ ਉਸ ਟਾਈਮ ਆ ਕੇ ਫੁੱਸ ਹੋ ਜਾਂਦਾ ਸਰ ਜੀ ਵੇਖੋ ਗੱਲ ਹੈ ਕਿ ਨਾ ਸਾਡੇ 'ਚ ਨਾ ਐਜ਼ ਆਵਾਮ ਜਾਂ ਜਨਰਲ ਆਵਾਮ ਕਹਿ ਲਓ ਕੌਨਫੀਡੈਂਸ ਨਹੀਂ ਆਇਆ ਨਾ ਠੀਕ ਹੈ ਅਸੀਂ ਨਾ ਘਬਰਾਉਂਦੇ ਹਾਂ ਕੈਮਰੇ ਦੇ ਸਾਹਮਣੇ ਆ ਮੈਂ ਜਦੋਂ ਆਪਣੀ ਪਹਿਲੀ ਵੀਡੀਓ ਬਣਾਈ ਸੀ ਨਾ ਮੈਂ ਆਪਣੀ ਜ਼ਾਤ ਦੀ ਗੱਲ ਦੱਸਣਾ ਮੈਂ ਤਕਰੀਬਨ ਕੋ 60 ਤੋਂ 70 ਰੀਟੇਕ ਲਿੱਤੇ ਸਨ 60 ਤੋਂ 70 ਉਹ ਹੁਣ ਮੈਨੂੰ ਪਤਾ ਵੀ ਨਹੀਂ ਕਿੱਥੇ ਗਈ ਵੀਡੀਓ ਠੀਕ ਹੈ ਨਾ ਉਹ ਮੈਂ ਜਨਾਬ ਡਿਲੀਟ ਕਰ ਫਿਰ ਬਣਾ ਠੀਕ ਹੈ ਅਤੇ ਇਹ ਸਾਡੇ ਕਿਉਂਕਿ ਸਕੂਲ ਵੀ ਇੰਜ ਦੇ ਨੇ ਕੌਨਫੀਡੈਂਸ ਬਿਲਡਿੰਗ ਨਹੀਂ ਹੁੰਦੀ ਠੀਕ ਹੈ ਮਸਲਾ ਇਹ ਵੇ ਸਾਰਾ ਠੀਕ ਹੈ ਲੋਕ ਨਾ ਕੈਮਰੇ ਦੇ ਸਾਹਮਣੇ ਆਉਣਾ ਘਬਰਾਉਂਦੇ ਨੇ ਠੀਕ ਹਾਲਾਂਕਿ ਕੈਮਰਾ ਵੀ ਸਾਡਾ ਹੈ ਜ਼ੁਬਾਨ ਵੀ ਸਾਡੀ ਹੈ ਲੇਕਿਨ ਸਾਡੇ ਤੋਂ ਖੁਦਾ ਨਾ ਖਾਸਤਾ ਕਿਸੇ ਦਾ ਨੁਕਸਾਨ ਹੋਏ ਬਿਲਕੁਲ ਕੋਈ ਲੱਭੜ ਹੋਵੀ ਦਾ ਨੁਕਸਾਨ ਹੋਏ ਜਾਂ ਖੁਦਾ ਨਾ ਖਾਸਤਾ ਨੈਗੇਟਿਵਿਟੀ ਫੈਲੇ ਕਿਉਂਕਿ ਅਸੀਂ ਮੈਂ ਹੁਣੀ ਵਜਾਹਤ ਭਾਈ ਨਾਲ ਗੱਲ ਕਰ ਰਿਹਾ ਸਾਂ ਕਿ ਜਨਾਬ ਮੇਰੀ ਕੋਸ਼ਿਸ਼ ਮੈਂ ਨਵੀਸ਼ ਸ਼ੇਖ ਸਾਹਿਬ ਨੂੰ ਵੀ ਕਿਹਾ ਕਿ ਜਨਾਬ ਆਗਾਹੀ ਮੁਹਿੰਮਾਂ ਚਲਾਓ ਜਨਾਬ ਇਹ ਗੈਟ ਟੂਗੈਦਰ ਹੁੰਦੇ ਨੇ ਉਹ ਵਜਾਹਤ ਭਾਈ ਆ ਗਏ ਅਦੀਲ ਕਾਦਰੀ ਆ ਗਿਆ ਫਲਾਂ ਆ ਗਿਆ ਫਲਾਂ ਆ ਗਿਆ ਅਸੀਂ ਇੱਕ ਦੂਸਰੇ ਨੂੰ ਮਿਲ ਕੇ ਤਸਵੀਰਾਂ ਲਵਾ ਕੇ ਵਾਪਸ ਆਏ ਨੇ ਭਾਈ ਜਾਨ ਵਜਾਹਿਦ ਭਾਈ ਨੂੰ ਪੁੱਛੋ ਵਜਾਹਿਦ ਭਾਈ ਤੁਸੀਂ 10 ਬੰਦੇ ਜਾਂ 5 ਬੰਦੇ ਉਹ ਲੈ ਕੇ ਆਓ ਜਿਹਨਾਂ ਨੂੰ ਪਤਾ ਹੀ ਨਾ ਹੋਇਆ ਲੱਭੜ ਹੁੰਦਾ ਕੀ ਹੈ ਅਦੀਲ ਭਾਈ ਤੁਸੀਂ ਕੋਈ 5 ਬੰਦੇ ਲੈ ਕੇ ਆਓ ਜਿਹਨਾਂ ਨੂੰ ਪਤਾ ਹੀ ਨਾ ਹੋਇਆ ਲੱਭੜ ਹੁੰਦਾ ਕੀ ਹੈ ਬਿਲਕੁਲ ਕੀ ਖਿਆਲ ਜਨਾਬ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਤੇ ਮੈਂ ਨਵੀਸ਼ ਸ਼ੇਖ ਸਾਹਿਬ ਨੂੰ ਕਿਹਾ ਸੀ ਆਗਾਹੀ ਮੁਹਿੰਮਾਂ ਚਲਾਓ ਉਹਦੇ 2-4 ਸਿਰਫ ਸੀਨੀਅਰ ਲੀਡਰ ਹੋਣ ਬਾਕੀ ਸਾਰੀ ਆਵਾਮ ਏ ਟੂ ਜ਼ੈਡ ਨਿਊ ਹੋਏ ਜਿਹਨਾਂ ਨੂੰ ਪਤਾ ਹੀ ਕੁਛ ਨਾ ਹੋਏ ਸਟੂਡੈਂਟ ਹੋਣ ਡਾਕਟਰ ਹੋਣ ਕੋਈ ਵੀ ਸ਼ੋਬੇ ਦੇ ਬੰਦੇ ਹੋਣ ਤੇ ਇੱਕ ਚੀਜ਼ ਲੋਕ ਇੱਕਦਮ ਵੇਖਣ ਕਿ ਯਾਰ ਕਿਹੜਾ ਤੋਤਾ ਆ ਗਿਆ ਦੁਨੀਆ 'ਚ ਹਾਂਜੀ ਸਾਡੇ ਤੇ ਪਾਕਿਸਤਾਨ 'ਚ ਆਵਾਮ ਨੂੰ ਲੱਭੜ ਦਾ ਨਾਮ ਤਾਂ ਕਈਆਂ ਨੂੰ ਪਤਾ ਹੀ ਨਹੀਂ ਹੈਗਾ ਬਿਲਕੁਲ ਇਹ ਤੇ ਯੂਟਿਊਬਰ ਦੀ ਮਿਹਰਬਾਨੀ ਪਹਿਲੀ ਵਾਰੀ ਲੱਭੜ ਨੂੰ ਵੇਖ ਕੇ ਨਾ ਕਹਿੰਦੇ ਨੇ ਕਿ ਇਹ ਵੱਡਾ ਹੋਏਗਾ ਜੀ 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 ਇਹ ਦੁਮਨੀ ਹੈਗੀ ਜੀ ਨਹੀਂ ਇਹ ਬੋਲਦਾ ਹੈ ਲੱਭੜ ਨੂੰ ਵੇਖ ਕੇ ਲੋਕੀ ਕਹਿੰਦੇ ਯਾਨੀ ਕਿ ਉਹ ਕਾਠੀ ਵਾਲਾ ਜ਼ੇਨ 'ਚ ਹੈਗਾ ਕਿ ਗੱਲਾਂ ਕਰਦਾ ਤੋਤਾ ਬਸ ਉਹੀ ਜ਼ੇਨ 'ਚ ਹੈਗਾ ਲੋਕਾਂ ਦਾ ਤੇ ਜਨਾਬ ਜੋਤਗਰ ਹੈ ਆਗਾਹੀ ਮੁਹਿੰਮਾਂ ਤੇ ਯਾਨੀ ਲੋਕਾਂ ਨੂੰ ਆਗਾਹੀ ਨਹੀਂ ਹੋਏਗੀ ਲੋਕਾਂ ਨੂੰ ਪਤਾ ਹੀ ਨਹੀਂ ਹੋਏਗਾ ਕਿ ਲੱਭੜ ਹੈਗਾ ਕਿ ਉਹਦੇ ਕੋਲ ਲੱਭੜ ਪ੍ਰਮੋਟ ਨਹੀਂ ਹੋਏਗਾ ਤੇ ਫਿਰ ਇਹ ਮਾਜ਼ਰਤ ਦੇ ਨਾਲ ਗਲਤ ਅਲਫਾਜ਼ ਨਾਲ ਮੇਰੇ ਮੂੰਹੋਂ ਨਿਕਲ ਜਾਣ ਉਹ ਹੋਣੇ ਪਏ ਰਹਿਣਗੇ ਕਿ ਜੀ ਬਰਡ ਨਹੀਂ ਵਿਕਦਾ ਇਹ ਨਹੀਂ ਹੁੰਦਾ ਉਹ ਨਹੀਂ ਹੁੰਦਾ ਬਿਲਕੁਲ ਵਜਾਹਤ ਭਾਈ ਜੀ ਫਿਊਚਰ ਬਰਡ ਗ੍ਰੇ ਵਿੰਗ ਜਾਂ ਅਲਬਾਈਨੋ ਬਲੈਕ ਆਈਜ਼ ਫਿਊਚਰ ਬਰਡ ਜਿਹੜਾ ਨਾ ਇਹ ਦੋਵੇਂ ਪਾਸਟ ਨੇ ਚਲੋ ਸਰ ਤੁਸੀਂ ਦੱਸ ਦਿਓ ਪੈਲਟ ਜਾਂ ਅਲਬਾਈਨੋ ਰੈਡ ਆਈਜ਼ ਅਲਬਾਈਨੋ ਰੈਡ ਆਈ ਜੀ ਅਲਬਾਈਨੋ ਰੈਡ ਆਈਜ਼ ਹਾਂਜੀ ਨੋਟ ਆ ਪੈਲਟ ਅਲਬਾਈਨੋ ਰੈਡ ਆਈਜ਼ ਅੱਛਾ ਜੀ ਸਫਾਇਰ ਜਾਂ ਕ੍ਰੀਮੀਨੋ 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 ਮਿਸ ਸਫਾਇਰ ਇਨੋ ਹੋ ਸਕਦਾ ਅੱਛਾ ਜੀ ਠੀਕ ਹੈ ਅਗਲੀ ਫਾਰਮ ਇਨੋ ਕੀ ਹਾਂਜੀ ਟਰੱਕ ਦੀ ਬੱਤੀ ਮਗਰ ਤਾਂ ਨਹੀਂ ਲਾ ਰਹੇ ਇਹ ਟਰੱਕ ਬੱਤੀ ਮਗਰ ਨਹੀਂ ਲਾ ਰਹੇ ਹਜੇ ਮੈਂ ਸਫਾਇਰ ਇਨੋ ਵੇਖਿਆ ਨਹੀਂ ਲੇਕਿਨ ਦੇਖੋ ਜ਼ੇਨ ਤੁਹਾਡਾ ਮਿਊਟੇਸ਼ਨਾਂ ਵਾਲੇ ਚਲੇਗਾ ਤੇ ਤੁਸੀਂ ਸਮਝੋਗੇ ਯਾਰ ਹਾਂ ਇਹ ਬਣੇਗਾ ਤੇ ਖੂਬਸੂਰਤ ਹੋ ਸਕਦਾ ਪੇਲ ਫੈਲੋ ਅਪਲਾਈਨ ਜਦੋਂ ਨਹੀਂ ਬਣਿਆ ਸੀ ਤੇ ਕਿਸੇ ਨੇ ਸੋਚ ਕੇ ਬਣਾਇਆ ਨਾ ਐਕਵਾ ਪੇਲ ਫੈਲੋ ਅਪਲਾਈਨ ਜੀ ਜੀ ਠੀਕ ਹੈ ਕੰਬੀਨੇਸ਼ਨ ਬਣਾਇਆ ਨਾ ਮਿਊਟੇਸ਼ਨ ਤੇ ਅੱਲਾਹ ਤਾਲਾ ਨੇ ਸਾਨੂੰ ਬਣਾ ਕੇ ਦੇਤੀ ਹੁਣ ਅੱਲਾਹ ਤਾਲਾ ਨੇ ਕਿਹਾ ਹੁਣ ਤੁਹਾਡਾ ਆਪਣਾ ਜ਼ੇਨ ਹੈ ਇਹਨੂੰ ਕਿੱਥੇ ਲੜਾਉਣਾ ਤੁਸੀਂ ਲੜਾ ਕੇ ਵੇਖੋ ਕੀ ਬਣਦਾ ਠੀਕ ਹੈ ਤੇ
ਉਹ ਜਨਾਬ ਖੂਬਸੂਰਤ ਬਣ ਗਿਆ ਮਾਸ਼ਾਅੱਲਾ ਸਰ ਬਾਜਰਾ ਜਾਂ ਕਨੇਰੀ ਸਰ ਜੀ ਕਨੇਰੀ 100 ਫੁੱਟ ਚ ਜਾਂ ਉਸ ਤਰ੍ਹਾਂ ਦਾਣੇ ਚ ਸਰ ਗਰੀਬ ਬੰਦਾ ਕਿਸੇ ਅਫੋਰਡ ਕਰੇਗਾ ਸਰ ਜੀ ਨਾ ਪਾਏ ਠੀਕ ਹੈ ਠੀਕ ਹੈ ਜ਼ਰੂਰੀ ਨਹੀਂ ਹੈਗਾ ਤੇ ਪ੍ਰੋਟੀਨ ਵਾਸਤੇ ਕੀ ਇਸਤੇਮਾਲ ਕਰ ਪ੍ਰੋਟੀਨ ਵਾਸਤੇ ਤੁਸੀਂ ਹੋਰ ਬੜੇ ਸੋਰਸਸ ਨੇ ਠੀਕ ਹੈ ਤੁਸੀਂ ਇਹ ਸਪਾਇਰੋਲੀਨਾ ਪਾ ਲਓ ਸਰ ਆਸਾਨ ਸਾਮ ਨਾਮ ਦੱਸੋ ਜਿਹੜੇ ਸਾਡੇ ਸਪਾਇਰੋਲੀਨਾ ਦਾ ਮੈਨੂੰ ਸਮਝ ਆਈਏ ਆਸਾਨ ਅਲਫਾਜ਼ ਨਹੀਂ ਪਤਾ ਲੇਕਿਨ ਹੁਣ ਲੋਕਲ ਵੀ ਲੋਕੀ ਸਪਾਇਰੋਲੀਨਾ ਬਣਾਉਣ ਲੱਗ ਗਏ ਨੇ ਪਹਿਲੇ ਇੰਪੋਰਟਡ ਹੀ ਆਉਂਦੇ ਸਰ ਸੁੰਡੀਆਂ ਲਿਆ ਕੇ ਪਾਲਣ ਜੋ ਪਾਪੜ ਮੰਡੀ ਹੋਵੇ ਯਾਰ ਲੱਭੜ ਸੁੰਡੀਆਂ ਖਾਂਦੇ ਨਹੀਂ ਲੱਭੜ ਜਿਹੜਾ ਨਾ ਸੁੰਡੀ ਨਹੀਂ ਖਾਂਦਾ ਤੇ ਫਿਰ ਸਰ ਐਗਨ ਬਿਸਕਿਟ ਦੇ ਵਿੱਚ ਅਕਸਰ ਸੁੰਡੀਆਂ ਨਜ਼ਰ ਯਾਰ ਕਲੇਜੀ ਪੋਟਾ ਪਾ ਲਓ ਸਿੱਧੀ ਪ੍ਰੋਟੀਨ ਤੁਹਾਡਾ ਪੂਰਾ ਸਰ ਬਿਗ ਬਰਡਸ ਨੂੰ ਪੈਂਦਾ ਬਿਗ ਬਰਡ ਦਾ ਮੇਰਾ ਕੋਈ ਇੰਨਾ ਤਜਰਬਾ ਨਹੀਂ ਤੇ ਕੋਈ ਕੀਮਾ ਵਗੈਰਾ ਜਾਂ ਕੋਈ ਚੀਜ਼ ਐਸੀ ਪ੍ਰੋਟੀਨ ਵਾਸਤੇ ਯਾਰ ਮੈਨੂੰ ਪਤਾ ਭਾਵੇਂ ਸ਼ਾਇਦ ਪਾਉਂਦੇ ਹੋਣ ਅੱਛਾ ਜੀ ਜਨਾਬ ਮੇਰੇ ਖਿਆਲ ਨਾਲ ਇਹਨਾਂ ਕੋਲ ਵੀ ਵਕਤ ਦੀ ਕਮੀ ਇਹਨਾਂ ਦੇ ਕੁਛ ਮਹਿਮਾਨ ਆ ਕੇ ਬੈਠੇ ਨੇ ਉਹ ਇੰਤਜ਼ਾਰ ਕਰ ਰਹੇ ਨੇ ਵਜਾਦ ਭਾਈ ਦਾ ਬਹੁਤ ਸ਼ੁਕਰੀਆ ਕਿ ਇਹਨਾਂ ਨੇ ਟਾਈਮ ਦਿੱਤਾ ਅਤੇ ਵਜਾਦ ਭਾਈ ਤੁਸੀਂ ਇਸ ਵੀਡੀਓ ਦੇ ਹਵਾਲੇ ਦੇ ਨਾਲ ਸਾਡੇ ਦੋਸਤਾਂ ਨੂੰ ਲੱਭੜ ਤੋਂ ਰਿਲੇਟਿਡ ਹਾਂਜੀ ਜੋ ਨੈਗੇਟਿਵਿਟੀ ਫੈਲਾ ਰਹੇ ਨੇ ਜੀ ਲੱਭੜ ਤਬਾਹ ਹੋ ਗਿਆ ਬਰਬਾਦ ਹੋ ਗਿਆ ਇਹ ਹੋ ਗਿਆ ਉਹ ਹੋ ਗਿਆ ਉਹਨਾਂ ਨੂੰ ਕੋਈ ਪੈਗਾਮ ਦੇਣਾ ਚਾਹੋਗੇ ਅਤੇ ਸੀਨੀਅਰ ਬਿਲਡਰ ਉਹਨਾਂ ਨੂੰ ਕੋਈ ਪੈਗਾਮ ਦੇਣਾ ਚਾਹੋਗੇ ਜਿਹਦੇ ਨਾਲ ਗਰੀਬ ਦਾ ਭਲਾ ਹੋ ਸਕੇ ਗਰੀਬ ਦਾ ਅਲਬਾਈਨੋ ਜੈਸੇ ਕਿ ਕਿੰਗ ਖਾਨ ਅਸਰ ਸਾਹਿਬ ਨੇ ਵੀਡੀਓ ਬਣਾਈ ਹੈ ਕਿ ਜਿਹਨੇ 14,000 ਰੁਪਏ ਅਲਬਾਈਨੋ ਲੈਡਾਈਜ਼ ਖਰੀਦਿਆ ਉਹ 9,000 ਦਾ ਕਿਉਂ ਵੇਚੇ ਤੇ ਉਹ ਕਿਸ ਤਰ੍ਹਾਂ ਵੇਚੇਗਾ ਤੇ ਉਸ ਵੱਲ ਨਾਲ ਕੋਈ ਪੈਗਾਮ ਦੋਵਾਂ ਨੂੰ ਸੀਨੀਅਰ ਬਿਲਡਰ ਨੂੰ ਵੀ ਤੇ ਵੇਖੋ ਗੱਲ ਇਹ ਵੇ ਕਿ ਨਾ ਸਾਰੇ ਜਿਹੜੇ ਨਵੇਂ ਆਏ ਨੇ ਲੋਕੀ ਠੀਕ ਹੈ ਹੁਣ ਇੱਕ ਤਾਂ ਟਰਮ ਹੈ ਨਿਊ ਫੈਂਸੀਅਰ ਠੀਕ ਹੈ ਤੇ ਮੈਂ ਥੋੜ੍ਹੀ ਜਿਹੀ ਹੋਰ ਵਜ਼ਾਹਤ ਕਰਨਾ ਚਾਹੁੰਦਾ ਆਪਣੇ ਜ਼ਿਹਨ 'ਚ ਮੇਰੇ ਗੱਲ ਆ ਰਹੀ ਸੀ ਕਈ ਦਿਨਾਂ ਦੀ ਨਾ ਕਿ ਸਾਡੇ ਨਾ ਇੱਧਰ ਇੱਕ ਕੰਸੈਪਟ ਹੈਗਾ ਨਿਊ ਫੈਂਸੀਅਰ ਦਾ ਅਤੇ ਉਹਨੂੰ ਜਨਾਬ ਸਾਰਿਆਂ ਨੇ ਰਲ ਕੇ ਸਪੋਰਟ ਕਰਨਾ ਬਿਲਕੁਲ ਠੀਕ ਠੀਕ ਹੈ ਦੁਨੀਆਂ 'ਚ ਮੇਰਾ ਕੋਈ ਮੈਨੂੰ ਕੋਈ ਕਾਰੋਬਾਰ ਵਿਖਾ ਦਿਓ ਜਿੱਥੇ ਕੋਈ ਨਵਾਂ ਕਾਰੋਬਾਰ ਕਰਨ ਆਏ ਬੰਦਾ ਅਤੇ ਉਹਨੂੰ ਲੋਕ ਕਹਿਣ ਯਾਰ ਇਹਨੂੰ ਸਸਤਾ ਦੇਣਾ ਠੀਕ ਹੈ ਕੋਈ ਮਾਲ ਇਹਨੂੰ ਸਸਤਾ ਚੁਕਾਉਣਾ ਇਹਨੂੰ ਸਪੋਰਟ ਕਰਨਾ ਠੀਕ ਹੈ ਯਾਰ ਵੇਖੋ ਕਾਰੋਬਾਰ ਤੁਸੀਂ ਕਰਨਾ ਹੈ ਸਿੱਧਾ ਬੋਲੋ ਯਾਰ ਮੈਂ ਕਾਰੋਬਾਰ ਕਰਨਾ ਸ਼ੌਕ ਕਰਨਾ ਹੈ ਤਾਂ ਸ਼ੌਕ ਕਰੋ ਠੀਕ ਹੈ ਜਦੋਂ ਕਾਰੋਬਾਰ ਕਰਨਾ ਤਾਂ ਉਹਨੂੰ ਸਿੱਖੋ ਠੀਕ ਹੈ ਇਸ ਜਿਹੜਾ ਮਹੀਨਾ ਚੱਲ ਰਹੇ ਨੇ ਨਾ ਇਸ ਵੇਲੇ ਸਾਰੇ ਜਿਹੜੇ ਬਰੀਡਰ ਨੇ ਨਾ ਪੁਰਾਣੇ ਇਸ ਵੇਲੇ ਸਿਰਫ ਬਰੀਡ 'ਤੇ ਫੋਕਸ ਹੈ ਵੇਚਣ ਬਿਲਕੁਲ ਠੀਕ ਹੈ ਅਤੇ ਕਿਸੇ ਦਾ ਫੋਕਸ ਨਹੀਂ ਸਾਨੂੰ ਪਤਾ ਯਾਰ ਹੋਰ 2 ਮਹੀਨੇ ਦਾ ਸੀਜ਼ਨ ਆ ਜਿੰਨੀ ਬਰੀਡ ਲੈਣੀ ਹੈ ਲੈ ਲਓ ਅੱਗੇ ਸਾਡੇ ਕੋਲ 6-7 ਮਹੀਨੇ ਨੇ ਵੇਚਣ ਵਾਸਤੇ ਬਿਲਕੁਲ ਠੀਕ ਹੈ ਉਸ ਵੇਲੇ ਮੈਂ ਹਮੇਸ਼ਾ ਸਿਰਫ ਇਸ ਟਾਈਮ ਮੇਰਾ ਨਾ ਬਰੀਡ 'ਤੇ ਫੋਕਸ ਹੈ ਬੜੇ ਚੰਦ ਬਰਡ ਵੇਚੇ ਹੋਣੇ ਨੇ ਠੀਕ ਹੈ ਜਿੰਨਾ ਮੇਰੇ ਕੋਲ ਜੋੜਾ ਲੱਗਾ ਜਿੰਨੀ ਬਰੀਡ ਮੇਰੇ ਕੋਲ ਆਉਂਦੀ ਹੈ ਅਲਹਮਦੁਲਿਲਾ ਅੱਲਾ ਦਾ ਬੜਾ ਕਰਮ ਹੈ ਅੱਲਾ ਦਾ ਸ਼ੁਕਰ ਹੈ ਲੇਕਿਨ ਉਸ ਹਿਸਾਬ ਨਾਲ ਮੇਰੀ ਸੇਲ ਕੋਈ ਨਹੀਂ ਠੀਕ ਹੈ ਅਜੇ ਤੀਕਰ ਲੇਕਿਨ ਜਦੋਂ ਬਰੀਡਿੰਗ ਤੋਂ ਮੈਂ ਫਾਰਗ ਹੋਣਾ ਨਾ ਡੱਬੇ ਲਾ ਕੇ ਮੈਂ ਸਾਈਡ ਤੇ ਕਰਨੇ ਉਸ ਵੇਲੇ ਫਿਰ ਸਾਰਾ ਫੋਕਸ ਸੇਲ ਤੇ ਹੋਣਾ ਸਾਰਾ ਫੋਕਸ ਸੇਲ ਤੇ ਹੋਣਾ ਵੈਰੀ ਗੁੱਡ ਠੀਕ ਹੈ ਨਾ ਤੇ ਮੈਂ ਵੀ ਸਾਰਿਆਂ ਨੂੰ ਇਹੀ ਮਸ਼ਵਰਾ ਦਿਆਂਗਾ ਕਿ ਇਹ ਸ਼ੁਰੂ ਤੇ ਬਸ ਜਾਨ ਛੁੜਾਉਣਾ ਵੇਚਣਾ ਇਹਦੇ 'ਚ ਨਾ ਪਿਆ ਕਰੋ ਵਿਕਦਾ ਆਪਣੇ ਆਪ ਵਿਕੇਗਾ ਲੇਕਿਨ ਤੁਸੀਂ ਸਿਰਫ ਆਪਣੀ ਐਡਵਰਟਾਈਜ਼ਮੈਂਟ ਤੇ ਫੇਸ ਵੈਲਿਊ ਬਣਾਓ ਮਾਰਕੀਟ ਦੇ ਵਿੱਚ ਠੀਕ ਹੈ ਤੇ ਬਾਕੀ ਜਿਹੜਾ ਨਾ ਸੀਨੀਅਰ ਸਾਡੇ ਜਿਹੜੇ ਨੇ ਉਹਨਾਂ ਨੂੰ ਮੈਂ ਇਹੀ ਕਹਾਂਗਾ ਕਿ ਯਾਰ ਤੁਸੀਂ ਵੀ ਜ਼ਰਾ ਕੋਈ ਪੋਜ਼ਿਟਿਵ ਰੋਲ ਇਖਤਿਆਰ ਮਤਲਬ ਕਿ ਨਾ ਕਰੋ ਮਾਰਕੀਟ ਦੇ ਵਿੱਚ ਸਾਰਾ ਕੁਝ ਤੁਸੀਂ ਵੀ ਕਈ ਦਫਾ ਇੰਜ ਦੀਆਂ ਗੱਲਾਂ ਕਰ ਜਾਂਦੇ ਹੋ ਜਿਹੜਾ ਕਿਸੇ ਨਵੇਂ ਆਉਣ ਵਾਲੇ ਨੂੰ ਜਾਂ ਕਿਸੇ ਪੁਰਾਣੇ ਨੂੰ ਜਾਂ ਕਿਸੇ ਆਲਰੇਡੀ ਜਿਹੜਾ ਕਰ ਰਿਹਾ ਕੰਮ ਜਾਂ ਜਿਹੜਾ ਆਉਣ ਦੇ ਬਾਰੇ ਸੋਚ ਰਿਹਾ ਹੋਏ ਉਹਦੇ ਜ਼ਿਹਨ 'ਚ ਨਾ ਤੁਸੀਂ ਕਨਫਿਊਜ਼ਨ ਕ੍ਰੀਏਟ ਕਰ ਦਿੰਦੇ ਹੋ ਠੀਕ ਹੈ ਕੋਈ ਮਿਊਟੇਸ਼ਨ ਜੇ ਥੱਲੇ ਜਾ ਰਹੀ ਹੋਏ ਤਾਂ ਉਹਦੇ ਬਾਰੇ ਵੀ ਤੁਸੀਂ ਵੀਡੀਓ ਲਾ ਦਿੰਦੇ ਹੋ ਹੋਰ ਲਵੋ ਜਾ ਕੇ ਹੋਰ ਚੁੱਪੋ ਗੰਨੇ ਠੀਕ ਹੈ ਇੰਜ ਦੀਆਂ ਗੱਲਾਂ ਕਰ ਦਿੰਦੇ ਨੇ ਠੀਕ ਹੈ ਅਤੇ ਬਸ ਸਾਰਿਆਂ ਨੂੰ ਮੈਂ ਇਹੀ ਕਹਾਂਗਾ ਕਿ ਯਾਰ ਪੋਜ਼ਿਟਿਵ ਜਿਹੜਾ ਨਾ ਉਹ ਮੈਸੇਜ ਦਿਆ ਕਰੋ ਹਮੇਸ਼ਾ ਠੀਕ ਹੈ ਤੁਸੀਂ ਹਰ ਮਿਊਟੇਸ਼ਨ ਨੂੰ ਸਪੋਰਟ ਕੀਤਾ ਕਰੋ ਹੁਣ ਤੁਸੀਂ ਮੇਰੇ ਕੋਲੋਂ ਜਿਹੜੇ ਸਵਾਲ ਕੀਤੇ ਨੇ ਮੈਂ ਐਲਬੀਨੋ ਕ੍ਰਿਮੀਨਲ ਨੂੰ ਸਪੋਰਟ ਕੀਤਾ ਕਿਉਂਕਿ ਤੁਸੀਂ ਸਾਰਿਆਂ ਦੇ ਕੋਲੋਂ ਮਾੜੇ ਬੰਦੇ ਦਾ ਬਰਡ ਹੈ ਠੀਕ ਹੈ ਲੇਕਿਨ ਮਾੜੇ ਬੰਦੇ ਦਾ ਬਰਡ ਉਹ ਵੀ ਨਹੀਂ ਠੀਕ ਹੈ ਮਾੜਾ ਬੰਦਾ ਬਹੁਤ ਹੀ ਮਾੜਾ ਹੁੰਦਾ 10-15,000 20,000 30,000 ਦਾ ਬਰਡ ਮਾੜਾ ਬੰਦਾ ਨਹੀਂ ਲੈ ਸਕਦਾ ਠੀਕ ਹੈ ਨਾ ਸਾਰੇ ਜਿਹੜੇ ਬਰਡ ਬਰੀਡ ਕਰਾ ਰਹੇ ਨੇ ਨਾ ਮੈਨੂੰ ਇੰਨਾ ਤੁਸੀਂ ਵੀ ਐਗਰੀ ਕਰੋਗੇ ਕਿ ਉਹਨੂੰ ਸਵੇਰ ਦੇ ਨਾਸ਼ਤੇ ਦੇ ਰਾਤ ਦੇ ਖਾਣੇ ਦੀ ਟੈਨਸ਼ਨ ਨਹੀਂ ਹੈਗੀ ਅੱਲਾ ਨਾ ਕਰੇ ਜਿਹੜੇ ਅਲਹਮਦੁਲਿਲਾ ਅੱਲਾ ਦਾ ਸ਼ੁਕਰ ਬਿਲਕੁਲ ਸਹੀ ਕਹਿੰਦੇ ਨੇ ਨਾ ਕਿ ਐਮਰਜੈਂਸੀ ਕਿਸੇ ਨੂੰ ਪੈਸੇ ਪੈ ਗਏ ਯਾਰ ਚਲੋ ਕੋਈ ਮੈਡੀਕਲ ਐਮਰਜੈਂਸੀ ਆ ਗਈ ਘਰ ਦੇ ਵਿੱਚ ਉਹ ਗੱਲਾਂ ਵੱਖਰੀਆਂ ਨੇ ਲੇਕਿਨ ਇਹ ਨਹੀਂ ਹੈਗਾ ਕਿ ਮੈਂ ਰਾਤੀ ਬਰਡ ਵੇਚਿਆ ਤੇ ਸਵੇਰੇ ਨਾਸ਼ਤਾ ਕਰਾਂਗੇ ਨਹੀਂ ਨਾ ਤਾਂ ਨਹੀਂ ਕਰਾਂਗੇ ਥੋੜਾ ਜਿਹਾ ਸਬਰ ਕਰਕੇ ਤੋਤਾ ਵੇਚ ਲਓ ਤੇ ਨਹੀਂ ਕੁਝ ਹੁੰਦਾ ਠੀਕ ਹੈ ਬਸ ਜਲਦਬਾਜ਼ੀ ਪੈ ਜਾਂਦੀ ਸਾਰਿਆਂ ਨੂੰ ਕਿ ਜਨਾਬ ਅੱਜ ਹੀ ਵੇਚਣਾ ਸਰ ਇੰਟਰਵਿਊ ਤਾਂ ਤੁਹਾਡੇ ਨਾਲ ਜੋ ਬਣਾਇਆ ਉਹ ਤੇ ਖਤਮ ਹੋ ਰਿਹਾ ਸੀ ਲੇਕਿਨ ਸਵਾਲ ਆ ਗਿਆ ਕਿ ਉਸ ਮਨਾ ਚਲੋ ਜੀ ਕਰ ਲਓ ਜਨਾਬ ਤੁਸੀਂ ਗੱਲ ਕੀਤੀ ਕਿ ਹੋਲਡਿੰਗ ਦੇ ਨਾਲ ਕਰੋ ਇਸ ਟਾਈਮ ਸਿਰਫ ਬਰੀਡ ਵੱਲ ਫੋਕਸ ਕਰੋ ਮੈਂ ਤੁਹਾਡੇ ਨਾਲ 100% ਐਗਰੀ ਹਾਂ ਕਿ ਸਿਰਫ ਪਿਛੇ 2-3 ਮਹੀਨੇ ਹੈਗੇ ਨੇ ਸਿਰਫ ਬਰੀਡ ਵੱਲ ਤਵੱਜੋ ਹੋਣੀ ਚਾਹੀਦੀ ਹੈ ਹਾਂਜੀ
होल्डिंग पावर दे वाले ना मैं वीडियो बनाई सी, शायद मेरा लहजा सख्त सी लेकिन गल्लां मैं सच्चियां कीतियां सी। होल्डिंग पावर दे तीन पॉइंट मैं दसे सन, जिहदे विच सब तो पहला हैगा सी तुहाडी 25-30 बर्ड्स पए ने ते तुहाडी अख दी प्रैक्टिस इन्नी होनी चाहीदी है कि तुहानू 25-30 बर्ड्स तों पता लग जाए कि इस बर्ड ने खाणा नहीं खाधा, यह बीमार है। बिल्कुल हाँ जी, नवे फैंसर नूं किस तरह पता लगेगा। नंबर दो, तुहाडे कोल जगह खुली डुली होनी चाहिए। फस्ट क्लैश के बच्चे मैं सामले ने, सैकेंड क्लैश के बच्चे बाहर आ रहे हैं, मैं उन्होंने उन्होंने नाल नहीं रख सकता। मेरे को जगह बड़ी सारी होनी चाहिए। कहा जाता कि छोटे जे कोने लव बर्ड का काम शुरू कर दो, मेरे को जगह होनी चाहिए है। तो तीसरा पॉइंट मैं क्या सी कि जनाब तुहाडे कोल अगर 5 महीने या 6 महीने होल्ड करना है तो 5-6 महीने होल्डिंग वास्ते मैं कहना 35-40 रुपये अंडा है रोजाना पैंदा माशाला सॉफ्ट फूड से 2-3 अंडे। तो जनाब वो पैसे होने चाहिए ने तुहाडे कोल 5-6 महीने बर्ड्स नूं खवाण पियाण वास्ते। यह 3 पॉइंट मैं दसे सी। अच्छा, मैं गरीब बंदा या माड़ा बंदा जरा ना मैं स्किप कर जावां ते मैनूं फिर रिमाइंड करा देना। ठीक है, सब तो पहला पॉइंट सी तुहाडा कि जगह होनी चाहिए है। देखो तुसी काम ही ओना करो जिन्नी तुहाडे कोल जगह, लालच ना करो बहुता। ठीक है, ठीक है। और बाथरूम च सेटअप लगे ने उथे लगा ले, किसे को जगह नहीं। सर जी जिहदे कोल नहीं जगह वो बाथरूम च शौक हो सकदा, कारोबार नहीं हो सकदा। ठीक है, स्टोर रूम दे विच शौक हुंदा, कारोबार नहीं हुंदा। को खुदा दा नाम लो भाई। सर मैं भी भाइयों ने चलो वेखो आवाम नु मोटिवेट काम कर रहे ने माशाल्लाह। लेकिन आवाम ने मोटिवेट करने वास्ते चलो एक अद्धी वीडियो दिखाती, लोगों ने फड़ लिया वॉशरूम दे विच शौक करो शौक उत्थे शौक होंदा कारोबार नहीं होंदा। चल बाथरूम च केड़ा शौक होंदा यार, मतलब जिन्नू बहुता शौक है क्रेज है यार मैं तूता रखना उहदे कोल नहीं जाएगा, वॉशरूम दे विच रख लिया उहने कि बख्श दे उहनू। ठीक है, ते जिहड़ा ना बस ਉਹਨਾਂ ਕੰਮ ਕਰੋ ਜਿੰਨੀ ਤੁਹਾਡੇ ਕੋਲ ਜਗ੍ਹਾ ਹੈ। ਹੁਣ ਮੇਰੇ ਕੋਲ 200 ਪੇਅਰ ਦੀ ਜਗ੍ਹਾ ਹੈ ਨਾ, ਯਾਨੀ ਕਿ ਉਸ ਹਿਸਾਬ ਨਾਲ ਮੇਰੇ ਕੋਲ ਹੋਲਡਿੰਗ ਪਾਵਰ ਦੀ ਵੀ ਜਗ੍ਹਾ। ਤੁਹਾਡੀ ਗੱਲ ਕੱਟ ਰਿਹਾ, 3 ਬੈਡਰੂਮ ਨੇ ਮਾਜ਼ਰਤ ਨੇ, ਅਗਰ ਇੱਕ ਤੁਹਾਡਾ ਪੇਅਰ 3 ਬਰਡਸ ਵੀ ਐਵਰੇਜ ਤਾਂ ਦਿੰਦਾ ਹੈ, ਯਾਨੀ ਕਿ 200-600 ਬੱਚਾ ਰੋਕਣ ਦੀ ਤੁਹਾਡੇ ਕੋਲ ਜਗ੍ਹਾ ਹੋਣੀ ਚਾਹੀਦੀ ਹੈ। ਬਿਲਕੁਲ ਇੰਜੀ, ਦੇਖੋ ਸਾਰੀ ਗੱਲ ਇਹ ਨਹੀਂ ਕਿ 600 ਬਰਡ ਤੁਸੀਂ ਉਹਦੇ ਤਾਲਾ ਮਾਰ ਕੇ ਬਹਿ ਜਾਓ, ਨਹੀਂ ਮੈਂ ਦੇਣਾ ਹੀ ਨਾਲ ਨਾਲ ਸੇਲ ਵੀ ਕਰਦੇ ਨਾਲ ਨਾਲ ਜਿਹੜਾ ਸੇਲ ਹੁੰਦਾ ਉਹਨੂੰ ਕਰੋ। ਠੀਕ ਹੈ, ਇਹ ਨਹੀਂ ਕਿ ਯਾਰ ਹੁਣ ਖਰਚਾ ਵੀ ਚਲਾਉਣਾ। ਹੁਣ ਮਿਸਾਲ ਦੇ ਤੌਰ 'ਤੇ ਐਲਬੀਨੋ ਦਾ ਰੇਟ ਤੁਸੀਂ ਸਮਝ ਲਓ 15,000। ਠੀਕ ਹੈ, ਤੁਹਾਡਾ ਵਿਕਦਾ ਹੋਏ 10 ਦਾ 12 ਦਾ ਤੁਹਾਨੂੰ ਸਮਝ ਆਉਂਦਾ ਤੁਸੀਂ ਦੇ ਦਿਓ। ਠੀਕ ਹੈ, ਇਹ ਗੱਲ ਵੀ ਨਹੀਂ ਹੈਗੀ ਯਾਰ ਹੋਲਡਿੰਗ ਪਾਵਰ ਦਾ, ਯਾਰ ਮੈਂ ਜ਼ਿੱਦ ਝੋਕ ਕੇ ਬਹਿ ਜਾ, ਨਹੀਂ ਮੈਂ ਇੰਨੇ ਦਾ ਹੀ ਦੇਣਾ। ਜ਼ਿੱਦ ਫੜ ਕੇ ਕਾਰੋਬਾਰ ਕਦੀ ਵੀ ਨਹੀਂ ਹੁੰਦਾ। ਬਿਲਕੁਲ ਠੀਕ ਹੈ, ਕੰਪਰੋਮਾਈਜ਼ ਦੇ ਨਾਲ। ਤਾਹਿਰ ਸ਼ੇਖ ਸਾਹਿਬ ਕਹਿੰਦੇ ਨੇ ਕਿ ਮੁਨਾਫਾ ਜਿਹੜਾ ਨਾ ਉਹ ਉਰਦੂ ਦੀ ਮਿਸਾਲ ਹੈ, ਭਾਗਤੇ ਚੋਰ ਕੀ ਲੰਗੋਟੀ ਕੀ ਤਰ੍ਹਾਂ ਆਤਾ ਹੈ, ਆਪਣੇ ਪਾਸ ਪਕੜ ਲਓਗੇ ਤੋ ਪਕੜ ਲਿਆ, ਨਹੀਂ ਭੱਗ ਗਿਆ ਤੋ ਭੱਗ ਗਿਆ। ਠੀਕ ਹੈ, ਤੋ ਇਹ ਇੰਜ ਦੀਆਂ ਗੱਲਾਂ ਨੇ। ਵੇਖੋ ਤੁਸੀਂ ਹੋਲਡ ਕਰੋ ਜ਼ਰੂਰ, ਲੇਕਿਨ ਇੰਨਾ ਕੁ ਹੋਲਡ ਕਰੋ ਜਿੰਨੀ ਤੁਹਾਡੀ ਕਪੈਸਿਟੀ ਜਿੰਨੀ ਤੁਹਾਡੀ ਕਪੈਸਿਟੀ ਹੈ। ਜਿੱਥੇ ਤੁਹਾਨੂੰ ਸਮਝ ਆ ਰਿਹਾ ਕਿ ਯਾਰ ਮਿਸਾਲ ਤੌਰ 1,00,000 ਦਾ ਬਰਡ ਹੈ ਨਾ, ਤਾਂ ਤੁਹਾਡਾ ਜਾਂਦਾ 85-90 ਦਾ ਤੁਸੀਂ ਦੇ ਦਿਓ। ਐਂ ਨਹੀਂ ਕਿ ਯਾਰ ਮੈਂ 1,00,000 ਦਾ ਹੀ ਦੇਣਾ। ਠੀਕ ਹੈ, ਅਤੇ ਬਸ ਇੰਨੀ ਕੁ ਹੋਲਡਿੰਗ ਪਾਵਰ ਲੋ। ਹੋਲਡਿੰਗ ਪਾਵਰ ਨੂੰ ਲੋਕ ਸਮਝ ਜਾਂਦੇ ਨੇ ਕਿ ਜਿਹਨਾਂ ਦਾ ਲਿੱਤਾ ਉਹਨੇ ਦਾ ਹੀ ਵੇਚਣਾ, ਲੋ ਜੀ ਹੋਲਡ ਕਰਕੇ ਬੈਠੇ ਰਹੋ। ਠੀਕ ਹੈ, ਇਹ ਵੀ ਨਹੀਂ ਹੈਗੀ ਹੋਲਡਿੰਗ ਪਾਵਰ। ਠੀਕ ਹੈ, ਹੋਲਡਿੰਗ ਪਾਵਰ ਦਾ ਮਤਲਬ ਇਹ ਵੇ ਕਿ ਤੁਸੀਂ 1,00,000 ਦਾ ਬਰਡ 20,000 ਦਾ ਨਾ ਵੇਚ ਦੇਵੋ, ਤੁਸੀਂ 30 ਦਾ ਨਾ ਵੇਚ ਦੇਵੋ, ਚਲੋ ਉਹਨੂੰ 80-85-70-75 ਦਾ ਤਾਂ ਵੇਚ ਲਵੋ। ਠੀਕ ਹੈ, ਸਾਡਾ ਕੁਛ ਨਹੀਂ ਜਾਂਦਾ, ਅਸੀਂ ਪੈਸੇ ਕਮਾ ਲਏ ਨੇ ਅਤੇ ਅਲਹਮਦੁਲਿਲਾ ਕਮਾ ਵੀ ਰਹੇ ਨੇ, ਅਸੀਂ ਇੰਨੀ ਕੁਆਂਟਿਟੀ 'ਤੇ ਪਹੁੰਚ ਗਏ ਹਾਂ। ਠੀਕ ਹੈ ਨਾ, ਅਲਹਮਦੁਲਿਲਾ ਦਾ ਸ਼ੁਕਰ, ਇੰਨੀ ਕੁਆਂਟਿਟੀ 'ਤੇ ਪਹੁੰਚ ਗਏ ਹਾਂ, ਸਾਡਾ 1,00,000 ਦਾ ਬਰਡ 50 ਦਾ ਵੀ ਜਾਂਦਾ ਹੋਏ ਸਾਨੂੰ ਫਰਕ ਨਹੀਂ ਪੈਂਦਾ। ਬਿਲਕੁਲ ਠੀਕ ਹੈ, ਠੀਕ ਹੈ ਨਾ। ਅਸੀਂ ਜਿਹੜਾ ਨਾ ਸਾਰੇ ਸੀਨੀਅਰ ਬਰੀਡਰ ਵੀ ਰਲ ਕੇ ਜਿਹੜਾ ਕੰਮ ਕਰਦੇ ਨੇ ਉਹ ਜੂਨੀਅਰ ਵਾਸਤੇ ਹੀ ਕਰਦੇ ਨੇ ਕਿ ਯਾਰ ਚਲੋ ਇਹ ਵੀ ਹੁਣ ਕਮਾਏ। ਠੀਕ ਹੈ, ਲੋਕ ਸਮਝਦੇ ਨੇ ਸਿਰਫ ਇਹ ਆਪਣਾ ਬਰਡ ਵੇਚਣ ਵਾਸਤੇ ਜਿਹੜਾ ਨਾ ਕੰਮ ਹੋ ਰਿਹਾ ਸਾਰਾ ਕੁਛ ਹੋ ਰਿਹਾ। ਮੈਂ ਇੱਥੇ ਇੱਕ ਗੱਲ ਕਰਨਾ ਚਾਹਾਂਗਾ, ਜਿੰਨੇ ਵੀ ਜੂਨੀਅਰ ਨਵੇਂ ਆਉਣ ਵਾਲੇ ਨੇ ਨਾ ਜਨਾਬ, ਇਹ ਮਤਲਬ ਕਿ ਸੀਨੀਅਰ ਜਿਹੜੇ ਬਰੀਡਰ ਬੈਠੇ ਨੇ ਨਾ ਜਿੰਨੇ ਵੀ ਨੇ, ਉਹਨਾਂ ਨੂੰ ਆਪਣੇ ਬਰਡ ਤੋਂ ਜ਼ਿਆਦਾ ਤੁਹਾਡੇ ਬਰਡ ਦੀ ਪਰੇਸ਼ਾਨੀ ਹੈ। ਕਿਉਂ? ਕਿਉਂਕਿ ਤੁਹਾਡਾ ਬਰਡ ਵਿਕੇਗਾ ਤਾਂ ਤੁਸੀਂ ਉਹਨਾਂ ਕੋਲ ਬਰਡ ਲੈਣ ਜਾਓਗੇ ਨਾ। ਬਿਲਕੁਲ, ਇਹ ਵੀ ਗੱਲ ਹੈ। ਠੀਕ ਹੈ ਨਾ, ਇਹ ਵੀ ਗੱਲ ਹੈ। ਮਤਲਬ ਕਿ ਮੈਂ ਅਗਰ ਅਲਬਾਈਨੋ ਰੈਡਸ ਵੇਚਾਂਗਾ ਤਾਂ ਮੈਂ ਇਹਨਾਂ ਕੋਲ ਆਵਾਂਗਾ ਨਾ ਭਾਈ ਜਾਨ, ਮੈਨੂੰ ਬਰਾਊਨ ਫੈਲੋ ਦਿਓ, ਮੇਰੇ ਕੋਲ ਪੈਸੇ ਹੋਣਗੇ। ਤੇ ਇਹਨਾਂ ਨੂੰ ਜ਼ਿਆਦਾ ਫਿਕਰ ਮਾੜੇ ਫੈਂਸੀਅਰ ਦੀ ਤੇ ਨਵੇਂ ਆਉਣ ਵਾਲੇ ਦੀ ਹੈ ਜਨਾਬ। ਬਿਲਕੁਲ, ਤੁਹਾਡੀ ਮਿਹਰਬਾਨੀ, ਆਪਣੇ ਦਿਮਾਗ ਨੂੰ ਖੋਲ ਕੇ ਚੱਲੋ, ਕਿਉਂਕਿ ਇਹਨਾਂ ਦਾ ਬਰਡ ਕਿੱਥੇ ਵਿਕਣਾ? ਇਹਨਾਂ ਨੇ ਬਰਾਊਨ ਫੈਲੋ ਲਗਾਇਆ, ਡਨ ਫੈਲੋ ਲਗਾਇਆ, ਕਿੱਥੇ ਵਿਕਣਾ ਇਹਨਾਂ ਦਾ? ਜਿਹਦੇ ਕੋਲ ਡਨ ਫੈਲੋ ਨਹੀਂ ਹੈਗਾ ਉਹ ਆਪਣੇ ਅਲਬਾਈਨੋ ਕ੍ਰੀਮੀ ਨੂੰ ਵੇਚ ਕੇ ਇਹਨਾਂ ਕੋਲ ਆਏਗਾ, ਜਨਾਬ ਮੈਂ ਵੇਚ ਲੈਣੇ ਤੇ ਹੁਣ ਤੁਸੀਂ ਮੈਨੂੰ ਅਪਡੇਟ ਕਰਾਓ ਨਵੀਂ ਨਿਊਟ੍ਰੀਸ਼ਨ ਲਗਾਓ। ਬਿਲਕੁਲ ਜੀ, ਤੁਸੀਂ ਸਰ ਕਿਹਾ ਸੀ ਅਗਰ ਮੈਂ ਸਕਿਪ ਵੀ ਕਰ ਜਾਵਾਂ ਤਾਂ ਮੈਨੂੰ ਯਾਦ ਦਿਵਾਉਣਾ ਹੋਲਡਿੰਗ ਪਾਵਰ ਦੇ ਹਵਾਲੇ ਦੇ ਨਾਲ, ਜਗ੍ਹਾ ਤੋਂ ਬਾਅਦ ਦਾਣੇ ਦੇ ਨਾਲ। ਅੱਛਾ, ਦਾਣਾ ਜਿਹੜਾ ਨਾ ਹੁਣ ਤੁਸੀਂ ਬਰਡ ਸੈਪਰੇਟ ਕਰ ਲਏ ਤੇ ਉਸ ਤੋਂ ਬਾਅਦ ਜ਼ਰੂਰੀ ਨਹੀਂ ਹੈ ਉਹਨੂੰ ਬੱਚੇ ਨੂੰ ਸੌਫਟ ਫੂਡ ਪਾਉਣਾ ਹੀ ਪਾਉਣਾ। ਦਾਣਾ ਪਾਓ, ਸਾਦਾ ਦਾਣਾ, ਸਾਦਾ ਪਾਣੀ। ਠੀਕ ਹੈ, ਸੀਜ਼ਨ ਜਦੋਂ ਮੁੱਕਦਾ ਮੈਂ ਸਾਦਾ ਦਾਣੇ ਪਾਣੀ 'ਚ ਆ ਜਾਂਦਾ। ਠੀਕ ਹੈ, ਜਦੋਂ ਤੱਕ ਸੌਫਟ ਫੂਡ ਚੱਲ ਰਿਹਾ ਚੱਲ ਰਿਹਾ ਬਸ। ਮਤਲਬ ਕਿ ਸੀਜ਼ਨ ਖਤਮ ਹੋਏਗਾ ਤੇ ਜਿਸ ਤਰ੍ਹਾਂ ਸੌਫਟ ਫੂਡ ਤੁਸੀਂ ਸਾਰੇ ਬਰੀਡਰ ਪੇਅਰ ਨੂੰ ਦੇ ਰਹੇ ਹੋ ਉਹ ਬੱਚਿਆਂ ਨੂੰ ਨਹੀਂ ਦੇ ਰਹੇ?
ਬਰੀਡਿੰਗ ਸੀਜ਼ਨ ਦੇ ਵਿੱਚ ਤੇ ਸੌਫਟਵੁੱਡ ਦੇ ਰਿਹਾ ਵਾਂ, ਠੀਕ ਹੈ, ਸੀਜ਼ਨ ਖਤਮ ਹੁੰਦਾ ਹੈ ਤੇ ਉਹਦੇ ਨਾਲ ਖਤਮ, ਕੋਈ ਕੋਈ ਇਲੈਕਟ੍ਰੋਲਾਈਟ ਹਲਕਾ ਫੁਲਕਾ ਸੌਫਟਵੁੱਡ ਨਹੀਂ ਅਫੋਰਡ ਕਰ ਸਕਦੇ ਤੇ ਬੱਚਿਆਂ ਨੂੰ ਨਾ ਦੇਵੋ, ਕੋਈ ਟੈਨਸ਼ਨ ਨਹੀਂ ਹੈਗੀ, ਉਹਨਾਂ ਦੀ ਗਰੋਥ ਦਾਣੇ ਦੇ ਵੀ ਹੁੰਦੀ ਹੈ ਸਰ। ਗੰਦਮ ਉਬਾਲ ਕੇ ਡਾਲ ਸਕਦੇ ਨੇ ਤੁਸੀਂ, ਮੇਰੀ ਗੱਲ ਸੁਣੋ, ਜਿਹੜਾ ਸਸਤੀ ਹੈ ਨਾ, ਜਿਹੜਾ ਤੁਹਾਡਾ ਦਿਲ ਕਰਦਾ ਨਾ ਉਹ ਪਾਓ, ਸਸਤੀ ਚੀਜ਼ ਪਾ ਲਓ, ਮਹਿੰਗੀ ਪਾ ਲਓ, ਲੂਸਨ ਪਾ ਲਓ, ਠੀਕ ਹੈ, ਠੀਕ ਹੈ, ਬੜੀ ਤਾਕਤਵਰ ਚੀਜ਼ਾਂ ਨੇ, ਦੇਸੀ ਖੁਰਾਕਾਂ ਬੜੀਆਂ ਨੇ, ਚਨੇ ਕੱਲ ਐਵੇਂ ਕਿ ਦੇਸੀ ਖੁਰਾਕਾਂ ਕੰਮ ਕਰਦੀਆਂ ਨੇ, ਲੇਕਿਨ ਜਦੋਂ ਤੁਸੀਂ ਪ੍ਰੋਫੈਸ਼ਨਲ ਬਰੀਡਿੰਗ ਕਰਾਉਣੀ ਹੈ ਨਾ, ਉਸ ਵੇਲੇ ਤੁਹਾਨੂੰ ਸਪਲੀਮੈਂਟਸ ਦਾ ਸਪੋਰਟ ਲੈਣੀ ਪੈਂਦੀ, ਯਾਨੀ ਕਿ ਅੰਗਰੇਜ਼ਾਂ ਦੀ ਦਵਾਈਆਂ ਦੀ ਮਦਦ ਲੈਣੀ ਪੈਂਦੀ ਹੈ, ਠੀਕ ਹੈ। ਇਸ ਤੋਂ ਬਗੈਰ ਗੁਜ਼ਾਰਾ ਨਹੀਂ, ਅਸੀਂ ਪਿੰਜਰਿਆਂ ਦੇ ਵਿੱਚ ਬਰਡ ਰੱਖੇ ਨੇ, ਜੰਗਲਾਂ 'ਚ ਨਹੀਂ ਰੱਖੇ। ਬਿਲਕੁਲ ਠੀਕ ਹੈ, ਹਾਂਜੀ ਜਨਾਬ, ਇਹ ਅੱਜ ਦੀ ਵੀਡੀਓ ਸੀ, ਉਮੀਦ ਹੈ ਤੁਹਾਨੂੰ ਪਸੰਦ ਆਈ ਹੋਏਗੀ। ਸਾਡੇ ਪੰਜਾਬੀ ਲੱਭੜ ਦੇ ਵੱਲ ਨਾਲ ਤੁਸੀਂ ਕੁਛ ਕਹਿਣਾ ਚਾਹੋਗੇ ਚੈਨਲ ਦੇ? ਮਾਸ਼ਾਅੱਲਾ ਜੀ, ਤਦੀਲ ਬਾਈ ਤੁਸੀਂ ਬੜਾ ਚੰਗਾ ਕੰਮ ਕਰ ਰਹੇ ਹੋ, ਠੀਕ ਹੈ। ਮੇਰਾ ਪਹਿਲਾਂ ਪੰਜਾਬੀ ਇੰਟਰਵਿਊ ਸੀ, ਰਹੀਮ ਬਾਈ ਨੇ ਵੀ ਇਹੀ ਕਿਹਾ ਸੀ, ਮੇਰੇ 'ਚ ਪੰਜਾਬੀ ਬੋਲ ਬੋਲ ਕੇ ਨਾ ਅੱਜ ਥੋੜ੍ਹਾ ਮੂੰਹ ਦਰਦ ਕਰਨ ਲੱਗ ਪਿਆ, ਕਿਉਂਕਿ ਮੈਂ ਪੰਜਾਬੀ ਬੋਲਦਾ ਨਹੀਂ, ਹੁਣ ਬੜੀਆਂ ਗਲਤੀਆਂ ਵੀ ਕੀਤੀਆਂ ਹੋਣੀਆਂ, ਤੁਹਾਨੂੰ ਤਾਂ ਪਤਾ ਲੱਗ ਰਿਹਾ ਹੋਣਾ। ਨਹੀਂ ਜੀ ਸਰ, ਤੁਸੀਂ ਮਾਸ਼ਾਅੱਲਾ ਬੜੇ ਅੱਛੇ ਤਰੀਕੇ ਦੇ ਨਾਲ ਬੋਲੇ ਹੋ। ਜਨੂਬੀ ਪੰਜਾਬ ਵਾਲੇ, ਮੈਂ ਵਜਾਹਤ ਬਾਈ ਦਾ ਨੰਬਰ ਡਿਸਕ੍ਰਿਪਸ਼ਨ 'ਚ ਵੀ ਦਿਆਂਗਾ, ਜਾ ਕੇ ਕੋਈ ਵੀ ਬਾਈ ਦੇ ਨਾਲ ਰਾਬਤਾ ਕਰਨਾ ਹੋਇਆ। ਬਰਡਸ ਵੀ ਮਾਸ਼ਾਅੱਲਾ ਤਕਰੀਬਨ ਪਾਕਿਸਤਾਨ ਦੀ, ਪਾਕਿਸਤਾਨ 'ਚ ਜਿਹੜੀ ਮਿਊਟੇਸ਼ਨ ਚੱਲ ਰਹੀਆਂ ਨੇ, ਹਰ ਮਿਊਟੇਸ਼ਨ ਇਹਨਾਂ ਦੇ ਕੋਲ ਲੱਗੀ ਹੈ। ਮੈਂ ਮਾਸ਼ਾਅੱਲਾ ਇਹਨਾਂ ਦੇ ਬਰਡਸ ਦੇਖ ਕੇ ਬੜਾ ਮਜ਼ਾ ਆਇਆ, ਬੜੀ ਖੁਸ਼ੀ ਹੋਈ ਹੈ, ਅੱਲਾਹ ਤਾਲਾ ਇਹਨਾਂ ਨੂੰ ਨਜ਼ੇ ਬੱਦ ਤੋਂ ਵੀ ਬਚਾਏ ਅਤੇ ਬਰਕਤ ਦੇਵੇ, ਅਤੇ ਇਹਨਾਂ ਦੇ ਨਾਲ ਤੁਸੀਂ ਰਾਬਤਾ ਕਰ ਸਕਦੇ ਹੋ ਕੋਈ ਵੀ ਬਿਲਕੁਲ ਕਿਸੇ ਮਸਲੇ ਦੇ ਉੱਤੇ ਪੁੱਛਣਾ ਹੋਇਆ, ਕੋਈ ਬਰਡ ਚਾਹੀਦਾ ਹੋਇਆ, ਡੇ ਟਾਈਮ ਹੈ, ਡੇ ਟਾਈਮ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ? 11-12 ਵਜੇ ਕੇ ਬਾਅਦ ਸ਼ਾਮ ਤੱਕ, 7-8 ਵਜੇ ਦਾ, ਯਾਨੀ ਕਿ ਸੁਬਾਹ 11 ਵਜੇ ਤੋਂ ਸ਼ਾਮ 5 ਵਜੇ ਤੱਕ ਤੁਸੀਂ ਇਹਨਾਂ ਦੇ ਨਾਲ ਰਾਬਤਾ ਕਰ ਸਕਦੇ। ਤੁਹਾਡਾ ਇਨਸ਼ਾਅੱਲਾ ਫੋਨ ਅਟੈਂਡ ਕਰਨਗੇ, ਤੁਹਾਡਾ ਗਿਲਾ ਨਹੀਂ ਹੋਏਗਾ ਕਿ ਸੀਨੀਅਰ ਜਿਹੜੇ ਫੋਨ ਨਹੀਂ ਚੁੱਕਦੇ। ਆਪਣੀਆਂ ਦੋਵਾਂ 'ਚ ਯਾਦ ਰੱਖਣਾ, ਚੈਨਲ 'ਤੇ ਨਵੇਂ ਤੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਪੰਜਾਬੀ ਲੱਭੜ ਦੇਖਦੇ ਰਹਿਣਾ, ਸਾਨੂੰ ਵੀ ਆਪਣੀਆਂ ਦੋਵਾਂ 'ਚ ਯਾਦ ਰੱਖਣਾ। ਅਸਲਾਮੁਅਲੈਕੁਮ ਵਰਹਮਤੁਲਲਾਹ, ਅੱਲਾ ਹਾਫਿਜ਼।